सत श्री अकाल। तुसी देख रहे हो तख्त पंजाब। मैं थोड़े नाल सुखविंदर सिंह, मेरे नाल मालविंदर सिंह माली जी मौजूद ने। असी गलबात पंजाब विधानसभा दे सेशन तो करांगे। पहला दिन सी, मुख्यमंत्री भगवंत मान ने की किया, विरोधियों ने की किया, एसवाईएल दे मुद्दे ते की होया, ते गांव सरकार की करन जा रही है। माली साहब स्वागत है तुहाडा, धन्यवाद। शुक्रिया जी सुखविंदर जी। लगातार यही रौला पैंदा रहा अज सैशन दे विच कि ये सैशन कानूनी है कि गैर कानूनी। स्पीकर साहब ने अपने वालों कहता कि ये कानूनी है, पर विरोधियों ने लगातार सरकार नू इसे मसले नू लेके घेरिया कि कल नू जेकर गवर्नर साहब इस मसले दे उत्ते सरकार दी जवाबदेही तय करदे ने, जिवें उन्होंने कहा कि मैं राष्ट्रपति साहब तक पहुंच करांगा जां राज्यपाल साहब ने 3 बिलां नू मंजूरी जिहड़ी नहीं दित्ती उहनू लैके जिहड़ा पेचा फसिया होया। माली साहब, ये सारे रौले रप्पे नू जो अज पंजाब विधानसभा दे विच बीतिया, उम्मीद सी कि शायद श्रद्धांजलियां देने तो बाद कोई चर्चा अगे तुरेगी, पर वो गल बनी नहीं। सरकार कहिंदी कि असीं ते सुप्रीम कोर्ट जावांगे इस मसले नू लैके, ते आउण वाले दिनां दे विच लगदा कि पंजाब दे विच कोई वड्डा सियासी संकट पैदा हो सकदा है गवर्नर ते सरकार दे विचाले। सुखविंदर जी, कई बार ना जो दिखता होंगे वो होंगे नहीं। जिहड़ी यह गवर्नर ते भगवंत मान दे विचकार जिहड़ी सानू लगदी है लड़ाई चल रही है ना, यह असल च लड़ाई है ही नहीं कोई। जी एक दूजे नू पास दे के खेड रहे ने। मैं निशाना दोहां दा इक्को आ। दोहां दा निशाना की है? भाजपा दी गेम खेड रहा राज्यपाल। जी दिल्ली दरबार दी टू क्रिएट मोर एंड मोर कंफ्यूजन, ये गेम खेड रहा भगवंत मान। तुसी पंजाब दी विधानसभा नू भंगू कर दो, एडू वड्डी बेइंसाफी पंजाब नाल की हो जी? जी तुसी ये देखो, ठीक है इन्होंने विधानसभा का इजलास सद्या, ये कहिंदे सी साडे कोले पावर आ, ओके। मनी बिल नू प्रवानगी नहीं दित्ती राजपाल ने। जी मनी बिल ना डिस्कस कर दे। प्रताप सिंह बाजवा ने 4 सवाल उठाए। जी पहली गल SYL बारे गल करो जी। दूजी गल संदीप पाठक बारे गल करो जी। तीजी गल बहबल कला कांड बारे गल करो जी। ये गल्ला तां मनी बिल नहीं सी ना, जी इन्हें तो बहस हो सकती थी। हो सकती बिल्कुल। तुसी मनी वेला खातर संसद सदे विधानसभा सैशन सदया, तुसी ओ ते कहता भी क्योंकि गवर्नर ने प्रवानगी नहीं दिती मनी बिल तो होनी नहीं, ते मनी बिल तो बिना बाकी पंजाब दे मसले है नहीं, मुद्दे है नहीं। तुसी ओना तो भज के सैशन मुलतवी करता। क्यों करता जी? तू पड़ाके मारदा 1 नवंबर नु बहस करांगे, खुली कबड्डी करांगे, विधानसभा च इहनां मुद्दे बारे बहस क्यों नहीं करदा? जदों प्रताप सिंह बाजवा ने 2 सवाल उठाते, गल आए बहस करो, एहदे बारे बहस करो, एहदे बारे बहस करो, ओह ते तां गवर्नर दी कोई रोक नहीं सी। ओह तां वित्ती बिल नहीं सी ना, जी ते ओहदा बहस तों क्यों भज्जे रहे? मैनूं इह दस्सो, फौज वाले महिंदर बासू दा मुंडा ओह बहस तों क्यों भज्जिआ? माली साहब, सरकार मुख्यमंत्री भगवंत मान भी तो बोले विधानसभा च, उन्होंने इस गल का जिक्र किया कि गवर्नर साहब नूं लगता कि पंजाब च गवर्नर राज है, इस करके जे मुलतवी किया गया तो नवंबर के पहले हफ्ते फिर सदांगे। वो कहिंदे कि असीं 30 अक्तूबर नूं सुप्रीम कोर्ट जावांगे, जिथे पहला भी कहिंदे गए सी ते 3 मिंट नहीं सी टिके। देखो जी मेरी गल सुनो, सुप्रीम कोर्ट ने फैसला किया जदों पंजाब सरकार विधानसभा दा सैशन सदना चाहती है, राज्यपाल ओनू रोक नहीं सकता। इन्हां ने राज्यपाल तो प्रवानगी मंगी है। अगला जदों विधानसभा दा जिहड़ा कहिंदे सैशन सदांगे बिना प्रवानगी तो सद के दिखा देणे ना, फिर राज्यपाल ने कह देना ठीक है जी ये दसन मैं प्रवानगी दे दूं। बाई जी लोगों को एडा बेवकूफ बनाया जा रहा है। भगवंत मान नूं संविधान समस्यावां दी गल्लां नहीं आने दी अकल नहीं बाई, चुटकलेबाज बंदा है, स्टेजा ते उही गल कर रहा। तू एक अपनी जिद खत, जदों सुप्रीम कोर्ट ने फैसला देता
ਪੰਜਾਬ ਸਰਕਾਰ ਵਿਧਾਨ ਸਭਾ ਸੈਸ਼ਨ ਸੱਦਣਾ ਚਾਹੂ, ਗਵਰਨਰ ਨੂੰ ਪ੍ਰਵਾਨਗੀ ਦੇਣੀ ਪਊ। ਇਹ ਪ੍ਰਵਾਨਗੀ ਮੰਗਦਾ ਕਿਉਂ ਨਹੀਂ ਮੇਰੇ ਕੋਲ, ਕਿਉਂ ਨਹੀਂ ਮੰਗਦਾ? ਚਲੋ ਸੁਪਰੀਮ ਕੋਰਟ ਨੇ ਕਹਿਤਾ ਸਰਕਾਰ ਤਾਂ ਇਹ ਗੱਲ ਕਹਿ ਇਹ ਰਹੀ ਹੈ ਕਿ ਸੱਦਾ ਅਸੀਂ, ਸਾਹੂਕਾਰ। ਮਾਲੀ ਸਾਹਿਬ, ਸਰਕਾਰ ਇਹ ਗੱਲ ਕਹਿ ਰਹੀ ਆ ਕਿ ਅਸੀਂ ਜਦੋਂ ਪਿਛਲੀ ਵਾਰੀ ਸੈਸ਼ਨ ਮੁਲਤਵੀ ਕੀਤਾ ਸੀਗਾ ਤੇ ਦੁਬਾਰਾ ਉੱਥੋਂ ਹੀ ਖੋਲ ਰਹੇ ਹਾਂ, ਤੇ ਇੱਕ ਇਹ 'ਚ ਕੁਝ ਵੀ ਗੈਰ ਕਾਨੂੰਨੀ ਨਹੀਂ ਹੈਗਾ। ਉਹ ਕਹਿੰਦੇ ਅਸੀਂ ਦਾਅ ਪੇਚ ਦੇਖੇ, ਇਸੇ ਕਰਕੇ ਅਸੀਂ ਸੁਪਰੀਮ ਕੋਰਟ ਜਾਣਾ। ਨਹੀਂ, ਸਰਵਿੰਦਰ ਜੀ ਮੈਨੂੰ ਦੱਸੋ, ਜੇ ਕੁਝ ਵੀ ਗਲਤ ਨਹੀਂ ਫਿਰ ਅੱਜ ਸੈਸ਼ਨ ਖਤਮ ਕਿਉਂ ਕੀਤਾ? ਮਤਲਬ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ। ਤੁਹਾਨੂੰ ਇੱਕ ਬਜਟ ਸੈਸ਼ਨ ਆ, ਇੱਕ ਮਾਨਸੂਨ ਸੈਸ਼ਨ ਆ, ਇੱਕ ਵਿੰਟਰ ਸੈਸ਼ਨ ਆ, 6 ਮਹੀਨੇ ਦਾ ਫਰਕ ਆ ਉਹਦੇ ਵਿੱਚ। ਤੁਸੀਂ ਜਿਹੜੀ ਪ੍ਰਚਲਿਤ ਨਿਯਮਾਵਲੀ ਆ ਉਹਨੂੰ ਉਲੰਘਣਾ ਕਿਉਂ ਕਰਦੇ ਹੋ? ਜੀ ਉਹਦੀ ਉਲੰਘਣਾ ਕਿਉਂ ਕਰਦੇ ਹੋ? ਤੁਸੀਂ ਉਹਦੀ ਉਲੰਘਣਾ ਕਰਦੇ ਹੋ। ਰਾਜਪਾਲ ਉਹ ਤਾਂ ਰੋਲ ਕਰਾਉਂਦਾ। ਸੁਖਵਿੰਦਰ ਜੀ, ਮੈਂ ਫਿਰ ਬਹੁਤ ਸਪਸ਼ਟ ਕਹਿਣਾ, ਤੁਸੀਂ ਮੇਰੇ ਨਾਲ ਸਹਿਮਤ ਨਹੀਂ ਹੋਵੋਗੇ। ਕੇਂਦਰ ਸਰਕਾਰ, ਰਾਜਪਾਲ ਤੇ ਭਗਵੰਤ ਮਾਨ ਇਹ ਸਾਰੇ ਪਾਸ ਦੇ ਕੇ ਖੇਡ ਰਹੇ ਨੇ, ਪੰਜਾਬ ਦੀ ਵਿਧਾਨ ਸਭਾ ਨੂੰ ਪੰਡੂ ਕਰ ਦੋ ਤਾਂ ਕਿ ਪੰਜਾਬ ਦੇ ਵਿੱਚ ਕੋਈ ਵਰਤਾਂਤ, ਕੋਈ ਸੰਵਾਦ ਉਸਰੇ ਨਾ ਸਕੇ। ਸੋ ਇਹ ਬੜਾ ਖਤਰਨਾਕ ਵਰਤਾਰਾ ਜਿਹੜਾ ਆਪਾਂ ਨੂੰ ਲੱਗਦਾ ਨਾ ਵੀ ਉਹ ਜੀ ਮਿਲ ਕੇ ਖੇਡ ਖੇਡ ਰਹੇ ਨੇ, ਤਾਂ ਕਿ ਪੰਜਾਬ ਦਾ ਪ੍ਰਸ਼ਾਸਨਿਕ ਤੰਤਰ ਆ, ਵਿਧਾਨਕ ਤੰਤਰ ਆ, ਉਹਨੂੰ ਫੇਲ ਕਰ ਦੋ। ਜੀ, ਇੱਕ ਹੋਰ ਇਹਦੇ ਵਿਚਾਲੇ ਆ, ਜਦੋਂ SYL ਨੂੰ ਲੈ ਕੇ ਸਰਕਾਰ ਨੂੰ ਲਗਾਤਾਰ ਘੇਰਿਆ ਗਿਆ ਤਾਂ ਹਰਪਾਲ ਚੀਮਾ, ਤੁਸੀਂ ਜਿਹੜੇ ਪੰਜਾਬ ਦੇ ਖਜ਼ਾਨਾ ਮੰਤਰੀ ਨੇ, ਉਹਨਾਂ ਨੇ ਪਲਟਵਾਰ ਕੀਤਾ ਪ੍ਰਤਾਪ ਸਿੰਘ ਬਾਜਵਾ ਹੋਰਾਂ ਤੇ ਕਿ ਤੁਸੀਂ ਜਵਾਬ ਦਿਓ ਇੱਕ ਵਾਰ ਕਿ ਕਈ ਕੌਣ ਲੈ ਕੇ ਆਇਆ ਸੀਗਾ, ਤੁਹਾਡੇ ਜਿਹੜੇ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀ, ਉਹਨਾਂ ਨੇ ਕਿਵੇਂ ਪੰਜਾਬ ਦੇ ਵਿੱਚ ਇਸ ਸਾਰੇ ਮਸਲੇ ਦੀ ਸ਼ੁਰੂਆਤ ਕੀਤੀ। ਤਾਂ ਫਿਰ ਗੱਲ ਸਵਾਲ ਤਾਂ ਉੱਥੇ ਹੀ ਆ ਜਾਂਦਾ ਨਾ, ਹੁਣ ਅਕਾਲੀ ਦਲ ਵਾਲਿਆਂ ਤੋਂ ਵੀ ਇਹੀ ਗੱਲ, ਅਕਾਲੀ ਦਲ ਵਾਲਿਆਂ ਦੇ ਵੀ ਸਾਹਮਣੇ ਸਵਾਲ ਇਹੀ ਖੜੇ ਹੋ ਜਾਂਦੇ ਨੇ ਕਿ ਤੁਸੀਂ ਅੱਜ ਸੰਦੀਪ ਪਾਠਕ ਦੇ ਖਿਲਾਫ ਨਿੰਦਾ ਮਤੇ ਦੀ ਗੱਲ ਕਰ ਰਹੇ ਹੋ ਅਕਾਲੀ ਦਲ ਤੇ ਬਸਪਾ ਵਾਲੇ, ਤੁਸੀਂ ਉਹ ਕਹਿੰਦੇ ਕਿ ਕਿਹੜੇ ਮੂੰਹ ਨਾਲ ਇਹ ਸਾਰੇ ਮਸਲਿਆਂ ਦੀ ਗੱਲ ਕਰਦੇ ਹੋ? ਆਮ ਆਦਮੀ ਪਾਰਟੀ ਲਗਾਤਾਰ ਇਹਨਾਂ ਤੇ ਸਵਾਲ ਚੁੱਕ ਰਹੀ ਹੈ, ਤਾਂ ਫਿਰ ਚਰਚਾ ਤਾਂ ਮੈਨੂੰ ਨਹੀਂ ਲੱਗਦਾ ਕਿ ਇਸ ਮਸਲੇ ਉੱਤੇ ਇਸ ਪੱਖ ਤੋਂ ਹੋਵੇ, ਬਜਾਏ ਇਸ ਦੇ ਕਿ ਅਸੀਂ ਹੱਲ ਦੀ ਗੱਲ ਕਰੀਏ ਕਿ ਜਿਵੇਂ ਸਾਰੀਆਂ ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਕਿ ਆਪਾਂ ਇਹ ਸੋਚੀਏ ਕਿ ਹੁਣ ਇਹਦਾ ਪੰਜਾਬ ਦੇ ਪਾਣੀਆਂ ਦਾ ਰਾਖਾ ਕੌਣ ਬਣੇਗਾ ਤੇ ਇਹਨੂੰ ਕਿਵੇਂ ਬਚਾਇਆ ਜਾਵੇ ਜੋ ਬਚਦਾ ਪੰਜਾਬ ਕੋਲ ਮਾੜਾ ਮੋਟਾ ਰਿਹਾ। ਸਰਵਿੰਦਰ ਜੀ, ਪੰਜਾਬ ਦੇ ਪਾਣੀਆਂ ਦੇ ਮਾਮਲੇ 'ਚ ਕੇਂਦਰ ਸਰਕਾਰ ਨੇ ਬੜੀ ਵੱਡੀ ਬੇਇਨਸਾਫੀ ਕੀਤੀ ਹੈ। ਪੰਜਾਬ ਦੀ ਕਾਂਗਰਸ ਤੇ ਪੰਜਾਬ ਦੀ ਅਕਾਲੀ ਦਲ ਨੇ ਉਹਨਾਂ ਦੀ ਬੇਇਨਸਾਫੀ ਦਾ ਸਾਥ ਦਿੱਤਾ, ਬਹੁਤ ਵੱਡੀਆਂ ਗਲਤੀਆਂ ਕੀਤੀਆਂ, ਇਹ 'ਚ ਕੋਈ ਰੌਲੇ ਨਹੀਂ। ਪਰ ਸੁਖਵਿੰਦਰ ਜੀ, ਦੂਜੇ ਪਾਸਾ ਵੀ ਹੈ ਜੀ, ਇਹਨਾਂ ਗਲਤੀਆਂ ਨੂੰ ਸੁਧਾਰਨ ਲਈ ਵੀ ਪੰਜਾਬ ਨੇ ਬੜੀ ਵੱਡੀ ਲੜਾਈ ਲੜੀ ਆ। ਕੈਪਟਨ ਅਮਰਿੰਦਰ ਸਿੰਘ ਨੇ ਪਾਣੀਆਂ ਦੇ ਸਮਝੌਤਿਆਂ ਨੂੰ ਰੱਦ ਕਰਨ ਦਾ ਕਾਨੂੰਨ ਪਾਸ ਕੀਤਾ। ਇਹ ਕਹਾ ਪੱਖੀ ਦਿਸ਼ਾ ਸੀ ਵੀ ਪੰਜਾਬ ਦੇ ਪਾਣੀਆਂ ਦੇ ਮਾਲਕ ਅਸੀਂ ਹਾਂ ਤੇ ਅਸੀਂ ਸਾਰੇ ਸਮਝੌਤੇ ਰੱਦ ਕਰਦੇ, ਅਫਰੀਕਾ ਸੀ ਜਿਹੜਾ ਪਾਣੀ ਜਾਂਦਾ ਉਹਨੂੰ ਨਹੀਂ ਰੋਕਦੇ। ਹੁਣ ਇਹ ਤੇ ਰੌਲਾ ਸੀ, ਜਿਹੜਾ ਪਾਣੀ ਜਾਂਦਾ ਉਹਨੂੰ ਤਾਂ ਮੰਨ ਲਿਆ, ਇਹ ਗਲਤੀ ਹੋ ਗਈ ਜੀ। ਸਰਬਸੰਮਤੀ ਨਾਲ ਹੋਇਆ ਪੰਜਾਬ ਵਿਧਾਨ ਸਭਾ ਚ ਇਹ, ਪ੍ਰਕਾਸ਼ ਸਿੰਘ ਬਾਦਲ ਤੇ ਅਮਰਿੰਦਰ ਇਕੱਠੇ ਜਾ ਕੇ ਆਏ ਨੇ। ਉਦੋਂ ਬਾਅਦ ਬਾਦਲ ਸਾਹਿਬ ਨੇ ਜਦੋਂ 2007 ਚ ਇਹਨਾਂ ਦੀ ਸਰਕਾਰ ਆਈ, ਇੱਕ ਹੋਰ ਮਤਲਬ ਜਿਹਨੂੰ ਆਪਾਂ ਕਹਿੰਦੇ ਵੋਟ ਸਿਆਸਤ ਖੇਡੀ। ਅਸੀਂ ਪੰਜਾਬ ਦੇ ਜਿਹੜੇ ਪਾਣੀਆਂ ਦੇ ਸਮਝੌਤੇ ਰੱਦ ਕਰਨ ਦੀ ਧਾਰਾ 5 ਰੱਦ ਕਰਾਂਗੇ। ਬਸ 10 ਸਾਲ ਕਾ 10 ਸਾਲ ਸਰਕਾਰ ਰਹੀ, ਉਹਨੂੰ ਹੱਥ ਵੀ ਲਾਇਆ। ਇਸ ਸਮੇਂ ਦੌਰਾਨ ਕੀ ਹੋਇਆ ਸੁਖਵਿੰਦਰ ਜੀ, ਬੈਂਸ ਭਰਾਵਾਂ ਨੇ ਜਿਹੜੀ ਅਮਰਿੰਦਰ ਦੀ ਗਲਤੀ ਸੀ ਉਹਨੂੰ ਸੁਧਾਰਨ ਲਈ ਇੱਕ ਸਵਾਲ ਲਿਆਂਦਾ ਵੀ ਜਿਹੜਾ ਪਾਣੀ ਬਾਹਰ ਜਾ ਰਿਹਾ ਉਹਦੀ ਸਾਨੂੰ ਰਾਇਲਟੀ ਮਿਲਣੀ ਚਾਹੀਦੀ ਹੈ। ਬਾਦਲ ਸਰਕਾਰ ਵੇਲੇ ਸਰਬਸੰਮਤੀ ਨਾਲ ਮਤਾ ਪਾਸ ਹੋਇਆ, ਪੰਜਾਬ ਦੇ ਦਰਿਆਵਾਂ ਦੇ ਪਾਣੀਆਂ ਦਾ ਮਾਲਕ ਪੰਜਾਬ ਹੈ। ਪੰਜਾਬ ਵਿਧਾਨ ਸਭਾ ਪੰਜਾਬ ਸਰਕਾਰ ਨੂੰ ਹਦਾਇਤ ਕਰਦੀ ਹੈ ਕਿ ਪਾਣੀਆਂ ਦੀ ਕੀਮਤ ਵਸੂਲਣ ਲਈ ਲੋੜੀਂਦੀ ਕਾਰਵਾਈ ਕਰੇ। ਇਹੀ ਮਤਾ ਅਮਰਿੰਦਰ ਸਰਕਾਰ ਵੇਲੇ ਪੇਸ਼ ਹੋਇਆ। ਜਦੋਂ ਅਮਰਿੰਦਰ ਸਰਕਾਰ ਵੇਲੇ ਪੇਸ਼ ਹੋਇਆ ਉਦੋਂ ਆਮ ਆਦਮੀ ਪਾਰਟੀ ਵਿਰੋਧੀ ਧਿਰ ਸੀ, ਇਹ ਵੀ ਸਰਬਸੰਮਤੀ ਨਾਲ ਸੀ।
ਹੁਣ ਸਰਵਿੰਦਰ ਜੀ ਮੈਨੂੰ ਇਹ ਦੱਸੋ ਗਲਤੀਆਂ ਕੀਤੀਆਂ, ਜੀ ਚਲੋ ਇੱਕ ਸਹੀ ਲਾਈਨ ਲੈ ਲਈ, ਤੁਸੀਂ ਉਹਦੇ ਕਿਉਂ ਨਹੀਂ ਖੜਦੇ? ਪੰਜਾਬ ਵਿਧਾਨ ਸਭਾ ਨੇ ਸਰਬਸੰਮਤੀ ਨਾਲ ਪਾਣੀਆਂ ਦਾ ਐਕਟ ਨੇ ਰੱਦ ਕਰਨ ਦਾ ਕੀਤਾ, ਸਰਬਸੰਮਤੀ ਨਾਲ ਇਹ ਕਿਹਾ ਅਸੀਂ ਕਿਵੇਂ ਤੋਂ ਸੁਣਾਂਗੇ ਇਹ ਧਾਰਾ ਨੂੰ ਕਿਉਂ ਛੱਡ ਰਹੇ ਹੋ ਤੁਸੀਂ ਸਾਰੇ? ਕਿਤੇ ਖੜ ਕੇ ਜਿਹੜੀ ਸਰਬਸੰਮਤੀ ਨਾਲ ਆਪ ਕਾਂਗਰਸ ਭਾਜਪਾ ਅਕਾਲੀਆਂ ਨੇ ਪੇਸ਼ ਕੀਤੀ, ਉਹ ਧਾਰਾ ਤੇ ਉਹ ਸੋਚ ਤੇ ਕੋਈ ਕਿਉਂ ਨਹੀਂ ਖੜ ਰਿਹਾ? ਮੈਨੂੰ ਇਹਦਾ ਜਵਾਬ ਦੱਸੋ। ਹੁਣ ਹੁਣ ਮਾਲੀ ਸਾਹਿਬ ਇੱਥੇ ਇਹ ਵੀ ਸਵਾਲ ਉੱਠਦਾ ਨਾ ਕਿ ਜੇ ਕੇਂਦਰੀ ਟੀਮਾਂ ਸਰਵੇ ਲਈ ਆ ਰਹੀਆਂ ਨੇ ਤਾਂ ਉਹਨਾਂ ਨੂੰ ਸਰਵੇ ਕਿਉਂ ਨਹੀਂ ਕਰਨ ਦੀ ਇਜਾਜ਼ਤ ਦਿੱਤੀ ਜਾ ਰਹੀ ਜਾਂ ਕਿਉਂ ਨਹੀਂ ਕਰਨ ਦਿੱਤਾ ਜਾਵੇਗਾ? ਕੀ ਉਹਦੇ ਨਾਲ ਪੰਜਾਬ ਨੂੰ ਕੋਈ ਫਾਇਦਾ ਨਹੀਂ ਹੁੰਦਾ? ਜੇ ਸਰਵੇ ਹੋਏਗਾ ਉਹਦੇ ਨਾਲ ਪਤਾ ਲੱਗ ਜਾਏਗਾ ਕਿੰਨਾ ਕੁ ਪਾਣੀ ਪੰਜਾਬ ਲਈ ਲੋੜੀਂਦਾ ਆ ਜਾਂ ਕਿੰਨਾ ਕੁ ਦਿੱਤਾ ਜਾ ਸਕਦਾ ਜਾਂ ਕੀ ਪੰਜਾਬ 'ਚੋਂ ਪਾਣੀ ਜਾ ਸਕਦਾ ਜਾਂ ਨਹੀਂ, ਜਾਂ ਜ਼ਮੀਨ ਦੀ ਸਾਰੀ ਪੈਮਾਇਸ਼ ਹੋਏਗੀ ਕਿ ਕਿੰਨੀ ਕੁ ਜ਼ਮੀਨ ਜਿਹੜੀ ਉਹ ਪੰਜਾਬ ਕੋਲ ਹੈ ਜਿਹੜੀ SYL ਦੇ ਰਾਹੀਂ ਜਿਹੜੀ ਵਾਪਸ ਕਰ ਦਿੱਤੀ ਸੀਗੀ ਅਤੇ ਉਹ ਦੁਬਾਰਾ ਐਕੁਆਇਰ ਕੀਤੀ ਜਾਏ? ਮਤਲਬ ਕਿ ਇਹ ਸਾਰੇ ਸਵਾਲਾਂ ਦਾ ਕੀ ਉੱਥੋਂ ਜਵਾਬ ਨਹੀਂ ਮਿਲ ਸਕੇਗਾ? ਕਿ ਸਰਵੇ ਟੀਮ 'ਤੇ ਵੀ ਯਕੀਨ ਨਹੀਂ ਕਿ ਉਹ ਪੰਜਾਬ ਦੇ ਪੱਖ 'ਚ ਭੁਗਤੇਗੀ ਜੇ ਕਿਹਾ ਜਾਂਦਾ ਹੈ ਕਿ 70% ਤੋਂ ਵੱਧ ਜਿਹੜਾ ਪਾਣੀ ਆਲਰੇਡੀ SYL ਜਾਂ ਕਿਸੇ ਵੀ ਢੰਗ ਦੇ ਨਾਲ ਉਹ ਪੰਜਾਬ 'ਚੋਂ ਬਾਹਰ ਜਾ ਚੁੱਕਿਆ, ਰਾਜਸਥਾਨ ਜਾਂ ਹਰਿਆਣੇ ਨੂੰ? ਸੁਖਵਿੰਦਰ ਜੀ, ਮੈਂ ਬਹੁਤ ਵਾਰ ਬੋਲਿਆ, ਅੱਜ ਵੀ ਬੋਲਣਾ, ਜਿਹੜੀ ਸਾਰੀ ਪਾਲਿਸੀ ਹੈ ਕੇਂਦਰ ਸਰਕਾਰ ਦੀ ਤੇ ਪੰਜਾਬ ਦੀ ਸਿਆਸੀ ਪਾਰਟੀਆਂ ਦੀ, ਉਹ ਆ ਟੂ ਕ੍ਰੀਏਟ ਮੋਰ ਐਂਡ ਮੋਰ ਕਨਫਿਊਜ਼ਨ। ਸਾਡੇ ਕਰਨ ਲੈ ਜੀ ਸਮੇਂ ਨਾਲ ਕੀ ਹੋ ਜੀ, ਜੀ ਮਤਲਬ ਇਹ ਵੀ ਤੁਸੀਂ ਤੁਸੀਂ ਕਹਿੰਦੇ ਬੂੰਦ ਨੀ ਪਾਣੀ ਦਿਆਂਗੇ, 70% ਜਾ ਰਿਹਾ, ਤੁਸੀਂ ਕਹਿੰਦੇ ਸਾਡੇ ਕੋਲ ਵਾਧੂ ਪਾਣੀ ਨੀ, ਜਿੰਨਾ ਪਾਣੀ ਤੁਹਾਨੂੰ ਦਿੱਤਾ ਉਹਦਾ ਤੁਸੀਂ 1/3 ਵਰਤ ਰਹੇ ਹੋ, ਸਿੰਚਾਈ ਤਬਾਹ ਹੋ ਗਿਆ, ਕਿਉਂ ਪਾਣੀ ਕਿੱਥੇ ਜਾ ਰਿਹਾ ਜੀ? ਇਹ ਸਾਰਾ ਫਰਾਡੂਲੈਂਟ ਪ੍ਰਵਰਤਨ ਹੈ ਬਾਈ ਜੀ, ਕਰ ਲੈਣ ਸਰਵੇ, ਕਰ ਲੈਣ ਸਾਰਾ ਕੁਛ, ਉਹਦੇ ਤੁਸੀਂ ਕੀ ਕਰ ਲਓਗੇ? ਬਾਦਲ ਸਾਹਿਬ ਨੇ ਬਹੁਤ ਵੱਡੀ ਗਦਾਈ ਕੀਤੀ ਹੈ ਪੰਜਾਬ ਵਾਲਾ ਪਾਣੀ ਦੇ ਮਾਮਲੇ 'ਚ, ਪਰ ਉਹਨਾਂ ਨੇ ਖਾਨਾ ਚੋਕਾ ਜਿਹੜਾ ਜਿਹੜਾ SYL ਦੀ ਜ਼ਮੀਨ ਅਕਾਇਰ ਕਰਨ ਦੀ ਗੱਲ ਸੀ, ਨੋਟੀਫਿਕੇਸ਼ਨ ਰੱਦ ਕਰਤਾ ਤੇ ਫੈਸਲਾ ਕਰਤਾ ਬਿਨਾਂ ਪੈਸੇ ਲਏ ਅਸੀਂ ਵਾਪਸ ਕਰਦੇ ਹਾਂ। ਹੁਣ ਸੁਖਵਿੰਦਰ ਜੀ ਮੈਨੂੰ ਤੁਸੀਂ ਇਹ ਦੱਸੋ, ਜਿਹੜੀ ਗੱਲ ਮੈਂ ਤੁਹਾਡੇ ਕੋਲ ਰੱਖੀ ਹੈ, ਸਰਬਸੰਮਤੀ ਨਾਲ ਵਰਤ ਪਰਮੀਨੈਂਟ ਐਕਸ਼ਨ ਪਾਸ ਹੋਇਆ, ਸਰਬਸੰਮਤੀ ਨਾਲ ਇਹ ਮਤਾ ਪਾਸ ਹੋਇਆ ਪਾਣੀਆਂ ਦੀ ਕੀਮਤ ਵਸੂਲਣ ਲਈ ਚਾਰਾਜੋਈ ਕਰੋ, ਇਹ ਗੱਲ ਕਿਉਂ ਨਹੀਂ ਕਰਦੇ ਜੀ ਕੋਈ? ਬਿਲਕੁਲ ਇਹਦੀ ਥਾਂ ਪੁਰਾਣੀਆਂ ਗਲਤੀਆਂ ਨੂੰ ਉਠਾਉਣ ਦੀ ਗੱਲ ਕਿਉਂ ਕਰਦੇ? ਬਿਲਕੁਲ ਬਿਲਕੁਲ, ਮਤਲਬ ਸਵਾਲ ਤਾਂ ਇਹ ਹੈ ਨਾ ਜੀ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਆਪ ਆ, ਇਹਨਾਂ ਦੀ ਸਰਬਸੰਮਤੀ ਨਾਲ ਪੁਜੀਸ਼ਨਾਂ ਵਿਧਾਨ ਸਭਾ 'ਚ ਲਈ ਹੋਈ, ਜਿਹੜਾ ਸਭ ਤੋਂ ਪਵਿੱਤਰ ਸਾਧਨ ਆ, ਪੰਜਾਬ ਦੇ ਪਾਣੀਆਂ ਦਾ ਮਾਲਕ ਪੰਜਾਬ ਹੈ, ਪੰਜਾਬ ਵਿਧਾਨ ਸਭਾ ਸਰਕਾਰ ਨੂੰ ਹਦਾਇਤ ਕਰਦੀ ਹੈ ਜੋ ਪੰਜਾਬ ਦਾ ਪਾਣੀ ਦੂਜੇ ਰਾਜਾਂ ਨੂੰ ਜਾ ਰਿਹਾ ਉਹਦੀ ਰਾਇਲਟੀ ਵਸੂਲਣ ਦੀ ਗੱਲ ਕਰੋ, ਇਹ ਗੱਲ ਕਿਉਂ ਨਹੀਂ ਕਰਦੇ? ਮੈਨੂੰ ਇਹ ਸਮਝਾ ਦਿਓ। ਬਿਲਕੁਲ। ਅੱਛਾ, ਇੱਥੇ ਇੱਥੇ ਹੁਣ ਗਡਕਰੀ ਸਾਹਿਬ ਜਿਹੜੇ ਕੇਂਦਰੀ ਮੰਤਰੀ ਨੇ ਨਿਤਿਨ ਗਡਕਰੀ, ਉਹ ਬੀਤੇ ਦਿਨ ਪੰਜਾਬ ਆਏ ਸੀ, ਉਹ ਵੀ ਸੁਝਾਅ ਦੇ ਗਏ ਆਪਣਾ। ਉਹ ਕਹਿੰਦੇ ਕਿ ਪਾਣੀਆਂ ਦਾ ਝਗੜਾ ਇੱਦਾਂ ਮੁੱਕਦਾ ਕਿ ਤੁਸੀਂ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਆ ਉਹ ਗੁਆਂਢੀ ਸੂਬਿਆਂ ਨੂੰ ਮਿਲਣਾ ਚਾਹੀਦਾ ਹੈ ਤੇ ਇਹਦੇ ਨਾਲ ਮਸਲਾ ਹੱਲ ਹੋ ਜਾਏਗਾ, ਕਹਿਣ ਤੋਂ ਭਾਵ ਕਿ ਜਿਵੇਂ ਅੱਗੇ ਵੀ ਇੱਕ ਦੋ ਵਾਰ ਕਿਸੇ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ, ਸ਼ਾਇਦ BJP ਨੇ ਹੀ ਕੀਤਾ ਸੀਗਾ, ਕਿ ਪਾਕਿਸਤਾਨ ਨੂੰ ਜਾਣ ਵਾਲਾ ਪਾਣੀ ਰੋਕਿਆ ਜਾਵੇ, ਉਹ ਪੰਜਾਬ ਦੇ ਹਿੱਸੇ ਆਵੇ ਤੇ ਉਹਦੇ ਵਿੱਚੋਂ ਜਿਹੜੀ ਵੰਡ ਅੱਗੇ ਕੀਤੀ ਜਾਵੇ ਤਾਂ ਕਿ ਬਾਕੀ ਸੂਬਿਆਂ ਤੱਕ ਵੀ ਪਾਣੀ ਪਹੁੰਚ ਸਕੇ। ਕੀ ਇਹ ਸੰਭਵ ਹੈ ਜਾਂ ਫਿਰ ਇਹ ਵੀ ਇੱਕ ਸਿਆਸੀ ਸ਼ੜਯੰਤਰ ਦਾ ਹਿੱਸਾ ਹੈ ਕਿ ਟੂ ਕ੍ਰੀਏਟ ਮੋਰ ਐਂਡ ਮੋਰ ਕਨਫਿਊਜ਼ਨ? ਬਿਲਕੁਲ ਇਹੀ ਆ, ਪਹਿਲੀ ਗੱਲ ਜਿਹੜਾ ਪਾਕਿਸਤਾਨ ਤੇ ਪੰਜਾਬ ਦੇ ਪਾਣੀਆਂ ਦਾ ਵੰਡ ਹੋਈ ਹੈ ਨਾ, ਉਹ ਦੋਹਾਂ ਪੰਜਾਬਾਂ ਚ ਵੰਡ ਹੋਈ ਆ, ਦੋਹਾਂ ਮੁਲਕਾਂ ਚ ਨੀ ਵੰਡ ਹੋਈ। ਤੁਸੀਂ ਨਾ ਇੱਕ ਗਲਤ ਗੱਲ ਕਰ ਦਿੰਦੇ ਹੋ ਜੀ, ਭਾਰਤ ਤੇ ਪਾਕਿਸਤਾਨ ਚ ਪਾਣੀਆਂ ਦੀ ਵੰਡ ਹੋਈ, ਤੁਸੀਂ ਇਤਿਹਾਸ ਆ ਕੇ ਦੇਖ ਲਓ ਜੀ, ਭਾਰਤ ਤੇ ਪਾਕਿਸਤਾਨ ਚ ਪਾਣੀਆਂ ਦੀ ਵੰਡ ਨਹੀਂ ਹੋਈ, ਭਾਰਤ ਸਰਕਾਰ ਇਨਵੋਲਵ ਸੀ ਉਹਦੇ ਵਿੱਚ, ਦੋਹਾਂ ਪੰਜਾਬਾਂ ਵੰਡੇ ਹੋਏ ਪੰਜਾਬ ਦੇ ਪਾਣੀਆਂ ਦੀ ਵੰਡ ਹੋਈ ਜੀ, ਸਮਝ ਗਏ? ਤੁਸੀਂ ਗਲਤ ਗੱਲ ਕਰਦੇ ਹੋ, ਉਹਨੂੰ ਗਾਹ ਲੈ ਲੈਂਦੇ ਹੋ। ਦੂਜੀ ਗੱਲ, ਗਡਕਰੀ ਕਹਿੰਦਾ ਰਾਵੀ ਦੇ ਪਾਣੀ ਦੂਜੇ ਰਾਜਾਂ ਨੂੰ ਕਿਉਂ ਦੇ ਦੋ ਜੀ? ਰਾਵੀ ਦਾ ਪਾਣੀ ਪੰਜਾਬ ਦਾ ਪਾਣੀ ਆ, ਦੂਜੇ ਰਾਜਾਂ ਨੇ ਲੈਣਾ ਉਹ ਰਾਇਲਟੀ ਲੈ ਕੇ ਲੈ ਲੈਣ, ਕੋਈ ਗੱਲ
ਜੇ ਅੰਗਰੇਜ਼ਾਂ ਵੇਲੇ ਪੰਜਾਬ ਦੇ ਪਾਣੀ ਦਾ ਮੁੱਲ 50 ਨੂੰ ਮਿਲਦਾ ਸੀ, ਵਿਚਾਰ ਸਟੇਟ ਦਾ ਲੈ ਲਓ ਤੁਸੀਂ, ਸੈਸੂ ਦਾ ਲੈ ਲਓ, 1955 ਚ ਗਰਦਾਰੀ ਲਾਲ ਉਹਨੇ ਵੰਡ ਕੀਤੀ, ਉਹ ਤੈਅ ਕੀਤਾ ਇਹਦਾ ਮੁੱਲ, ਅਗਲੀ ਮੀਟਿੰਗ ਚ ਤੈਅ ਕੀਤਾ ਜੀ, ਹੁਣ ਤੱਕ ਕਿਉਂ ਨੀ ਹੋਇਆ ਜੀ। ਇਹ ਜਿਹੜੇ ਕਹਿੰਦੇ ਨੇ ਰਾਵੀ ਦਾ ਪਾਣੀ ਮੁਲਕ ਦਾ ਪਾਣੀ ਆ, ਮੁਲਕ ਫਾਲਾ ਲੱਗਦਾ ਰਾਵੀ ਦੇ ਪਾਣੀ ਦਾ, ਸਤਲੁਜ ਦੇ ਪਾਣੀ ਦਾ, ਬਿਆਸ ਦੇ ਪਾਣੀ ਦਾ, ਇਹ ਪੰਜਾਬ ਦਾ ਪਾਣੀ ਆ, ਇਹ ਪੰਜਾਬ ਨੂੰ ਮਿਲੇ, ਠੀਕ ਆ। ਪੰਜਾਬ ਆਪਣੀ ਲੋੜ ਖਤਮ ਕਰਦੇ, ਉਦੋਂ ਬਾਅਦ ਦੇਵੇ ਪਾਣੀ ਦੂਜਿਆਂ ਨੂੰ, ਰਾਜਸਥਾਨ ਨੂੰ ਦੇਵੇ, ਹਰਿਆਣੇ ਨੂੰ ਦੇਵੇ, ਦਿੱਲੀ ਨੂੰ ਦੇਵੇ। ਦਿੱਲੀ ਆ ਜਿਹੜੀ ਹਿਮਾਚਲ ਤੇ ਹਰਿਆਣੇ ਨੂੰ ਜੋ ਜਿਹੜਾ ਵਾਧੂ ਪਾਣੀ ਲੈਂਦੇ ਆ ਮੁੱਲ ਲੈਂਦੀ ਆ, ਤੇ ਪੰਜਾਬ ਦਾ ਪਾਣੀ ਉਹ ਲੈਂਦੀ ਆ। ਸੋ ਇਸ ਕਰਕੇ ਇੱਕ ਵੱਡਾ ਬਦਲਾਵਾ ਇਸ ਮਾਮਲੇ 'ਚ ਰਾਵੀ ਦੇ ਨਾਲ। ਮੈਨੂੰ ਦੱਸੋ ਹਰਿਆਣਾ ਰਾਜਸਥਾਨ ਦਾ ਕੀ ਆ, ਦਰਿਆਈ ਪਾਣੀਆਂ ਦਾ ਲਿੰਕ, ਰਿਪੇਅਰਿੰਗ ਦਾ ਲਿੰਕ ਕੀ ਆ? ਮਾਲੀ ਸਾਹਿਬ ਇੱਕ ਇੱਕ ਹੋਰ ਇੱਥੇ ਕਈ ਵਾਰੀ ਕਈ ਇਸ ਗੱਲ ਦਾ ਤਰਕ ਦੇ ਦਿੰਦੇ ਨੇ ਕਿ ਮਹਾਂ ਪੰਜਾਬ ਦੀ ਗੱਲ ਹੈ, ਜੇ ਤੁਸੀਂ ਕਹਿੰਦੇ ਹੋ ਕਿ ਪੰਜਾਬ ਦੇ ਵਿੱਚ ਪਾਣੀਆਂ ਦੀ ਵੰਡ ਹੋਈ, ਅੱਧਾ ਪੰਜਾਬ ਉੱਧਰ ਚਲਾ ਗਿਆ, ਅੱਧਾ ਇੱਧਰ ਰਹਿ ਗਿਆ, ਇਹ ਹਰਿਆਣਾ ਤਾਂ ਬਾਅਦ ਵਿੱਚ ਬਣਿਆ, ਤਾਂ ਕੀ ਫਿਰ ਉਹਨਾਂ ਦੇ ਹਿੱਸੇ ਦਾ ਪਾਣੀ ਨਹੀਂ ਤਾਂ ਸਰਕਾਰਾਂ ਨੇ ਬਣਾ ਤਾ ਨਾ? ਪਹਿਲਾਂ ਤਾਂ ਮਹਾਂ ਪੰਜਾਬ ਸੀਗਾ ਵੱਡਾ, ਜਿਹਨੂੰ ਕਹਿੰਦੇ ਸੀਗੇ ਦਿੱਲੀ ਤੱਕ ਸਾਡੇ ਕੋਲ ਆ ਜਾਣਾ ਸੀ ਸਾਰਾ। ਸੁਖਵਿੰਦਰ ਜੀ ਗੱਲ ਥੋੜੀ ਠੀਕ ਆ, ਜਦੋਂ ਪੰਜਾਬ ਸਾਂਝਾ ਸੀ, ਵੱਡਾ ਸਾਂਝਾ ਪੰਜਾਬ ਸੀ, ਉਹ ਚ ਇੱਕ ਦਰਿਆਵਾਂ ਦੇ ਪਾਣੀ ਦਾ ਸਿਸਟਮ ਚੱਲ ਰਿਹਾ ਸੀ, ਉਹਨੂੰ ਅਸੀਂ ਬੰਦ ਨਹੀਂ ਕਰ ਸਕਦੇ। ਜਿਹੜਾ ਸੁਖਵੀਰ ਮਾਰਦਾ ਗੱਪਾਂ ਨਾ, ਅਸੀਂ ਬੰਦ ਕਰ ਦਾਂਗੇ, ਬੰਦ ਕਰ ਦਾਂਗੇ ਮਤਲਬ ਅਸੀਂ ਅੱਡ ਹੋ ਕੇ, ਸਾਡਾ ਪਾਣੀ ਹਰਿਆਣੇ ਨੂੰ ਜਾ ਰਿਹਾ, ਅਸੀਂ ਉਹ ਤੋਂ ਰਾਇਲਟੀ ਲਵਾਂਗੇ, ਬੰਦ ਕਿਉਂ ਕਰਾਂਗੇ? ਸਾਡਾ ਪਾਣੀ ਰਾਜਸਥਾਨ ਨੂੰ ਜਾ ਰਿਹਾ, ਅਸੀਂ ਰਾਇਲਟੀ ਲਵਾਂਗੇ, ਬੰਦ ਕਿਉਂ ਕਰਾਂਗੇ? ਹਰਿਆਣੇ ਤੇ ਰਾਜਸਥਾਨ ਨੂੰ ਪਾਣੀ ਬੰਦ ਕਰ ਦੋ ਤੇ ਪੰਜਾਬ ਪਾਣੀ ਨੂੰ ਸਾਂਭ ਲਓ। ਪੰਜਾਬ ਨੇ, ਸਿਆਸਤਦਾਨਾਂ ਨੇ, ਅਫਸਰਾਂ ਨੇ ਪੰਜਾਬ ਨਾਲ ਧਰੋ ਕਮਾਇਆ। ਪੰਜਾਬ ਨੂੰ ਜਿੰਨੀ ਨਹਿਰੀ ਸਿੰਚਾਈ ਰਾਹੀਂ ਪਾਣੀ ਦੀ ਲੋੜ ਸੀ ਬਾਈ ਜੀ, ਨਹਿਰੀ ਸਿੰਚਾਈ ਸਿਸਟਮ ਤਬਾਹ ਕਰਤਾ। ਜਿਹੜਾ ਇਹ ਕਹਿੰਦੇ ਨੇ ਨਾ ਸਾਡੇ ਕੋਲ ਵਾਧੂ ਪਾਣੀ ਨੀ, ਸੁਖਵਿੰਦਰ ਜੀ ਮੈਂ ਤੁਹਾਡੇ ਸਾਹਮਣੇ ਕਹਿਣਾ, ਉਹ ਸਾਬਤ ਕਰ ਦੇਣਗੇ ਤੁਹਾਡੇ ਕੋਲ ਵਾਧੂ ਪਾਣੀ ਆ। ਤੁਹਾਡਾ 65-70% ਪਾਣੀ ਲੁੱਟ ਕੇ ਜਿੰਦਾ ਤੁਹਾਡੇ ਕੋਲ ਪਾਣੀ ਆ, ਤੁਸੀਂ ਉਹਦਾ ਸਿਰਫ 1/3 ਵਰਤ ਰਹੇ ਹੋ। ਸਾਰਾ ਨਹਿਰੀ ਸਿੰਚਾਈ ਸਿਸਟਮ ਤਬਾਹ ਕਰਤਾ, ਥਰਮਲ ਗੱਡ ਤੇ ਮੱਛੀ ਮੋਟਰ ਲਾ ਤੀਆਂ, ਪੰਜਾਬ ਤਾਂ ਆਪਦੇ ਹਿੱਸੇ ਦਾ ਪਾਣੀ ਵਰਤੇ ਨਹੀਂ ਰਿਹਾ, ਉਹ ਇਹ ਵੀ ਸਾਬਤ ਕਰ ਦੇਣਗੇ ਵੀ ਤੁਹਾਡੇ ਕੋਲ ਵਾਧੂ ਪਾਣੀ ਆ, ਕਿਉਂਕਿ ਤੁਸੀਂ ਆਪਦਾ ਹਿੱਸਾ ਵਰਤ ਨਹੀਂ ਰਹੇ। ਬਿਲਕੁਲ, ਇਸ ਕਰਕੇ ਜਿਹੜਾ ਵਰਤਾਂਤ ਸਿਰਜਿਆ ਜਾ ਰਿਹਾ, ਝੂਠਾ ਠੀਕ ਵਰਤਾਂਤ ਸਿਰਜਿਆ ਜਾ ਰਿਹਾ, ਇਸ ਵਰਤਾਂਤ ਦੇ ਆਖਰੀ ਉਹਨਾਂ ਨੇ ਪੰਜਾਬ ਨੂੰ ਠੋਕ ਦੇਣਾ ਜੀ। ਬਿਲਕੁਲ, ਖੈਰ ਹੁਣ ਗੱਲ ਜੇ ਅਸੀਂ ਸੁਪਰੀਮ ਕੋਰਟ ਦੀ ਕਰੀਏ, ਇਹ ਇਸ ਮਤਲਬ ਕਿ ਜੋ ਮੁੱਦਾ ਪੰਜਾਬ ਦੇ ਪਾਣੀਆਂ ਦਾ ਵਿਧਾਨ ਸਭਾ ਸੈਸ਼ਨ ਦਾ, ਕਿ ਕੀ ਇਹ ਸੁਪਰੀਮ ਕੋਰਟ ਦੇ ਵਿੱਚ ਕੇਂਦਰ ਸਰਕਾਰ ਨੂੰ ਜਾਂ ਰਾਜਪਾਲ ਸਾਹਿਬ ਜਿਹੜੇ ਲਗਾਤਾਰ ਕਹਿੰਦੇ ਨੇ ਕਿ ਅਸੀਂ ਰਾਸ਼ਟਰਪਤੀ ਤੱਕ ਪਹੁੰਚ ਕਰਾਂਗੇ, ਕੀ ਉੱਥੋਂ ਕੋਈ ਪੰਜਾਬ ਲਈ ਸੌਖਾ ਫੈਸਲਾ ਆ ਸਕਦਾ ਜਾਂ ਇਹ ਮਸਲਾ ਹੋਰ ਉਲਝ ਸਕਦਾ? ਕਿਉਂਕਿ ਚਲੋ ਇੱਕ ਵਾਰ ਤਾਂ ਇਜਾਜ਼ਤ ਮਿਲ ਗਈ, ਪਰ ਇਸ ਵਾਰ ਜਦੋਂ ਗੱਲ ਗੈਰ ਕਾਨੂੰਨੀ ਸੈਸ਼ਨ ਦੀ ਹੈ ਤਾਂ ਇਹ ਬਹੁਤ ਵੱਡੇ ਸਵਾਲ ਖੜੇ ਕਰੇਗੀ ਕਿ ਸਰਕਾਰ ਪੰਜਾਬ ਦੀ ਜਿਹੜੀ ਹੈ ਇਹਨਾਂ ਦੀ ਕਿੰਨੀ ਕੁ ਤਿਆਰੀ ਹੈ, ਰਾਜਪਾਲ ਸਾਹਿਬ ਨੇ ਕੁਝ ਸੋਚ ਕੇ ਇਹ ਗੱਲ ਕਹੀ ਹੋਣੀ, ਤੇ ਜੇ ਜਾ ਕੇ ਉੱਥੇ ਕੋਈ ਇਹੋ ਜਿਹੀ ਗੱਲ ਹੁੰਦੀ ਆ, ਜੇ ਪੰਜਾਬ ਦੇ ਹੱਕ ਵਿੱਚ ਫੈਸਲਾ ਨਹੀਂ ਆਉਂਦਾ ਤਾਂ ਰਾਸ਼ਟਰਪਤੀ ਸਾਹਿਬ ਕੋਲ ਜਿਹੜੀ ਰਿਪੋਰਟ ਜਾਏਗੀ ਉਹਦੇ ਆਧਾਰ ਤੇ ਕੀ ਪੰਜਾਬ ਨੂੰ ਕਿਸੇ ਹੋਰ ਵੱਡੀ ਮੁਸ਼ਕਲ ਜਾਂ ਜਿਹੜਾ ਅਕਸਰ ਕਹਿ ਦਿੰਦੇ ਨੇ ਕਿ ਜੀ ਰਾਸ਼ਟਰਪਤੀ ਰਾਜ ਦਾ ਸਾਹਮਣਾ ਕਰਨਾ ਪੈ ਸਕਦਾ, ਜਿਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਗਵਰਨਰ ਸਾਹਿਬ ਭੁਲੇਖੇ 'ਚ ਨੇ, ਗਵਰਨਰ ਰਾਜ ਨਹੀਂ ਹੈ ਪੰਜਾਬ ਦੇ ਵਿੱਚ, ਸਰਕਾਰ ਲੋਕਾਂ ਦੀ ਚੁਣੀ ਹੋਈ ਆ, ਕੱਖ ਨਹੀਂ ਹੋਣਾ ਜੀ। ਇਹਨਾਂ ਨੇ ਸੈਸ਼ਨ ਮੁਲਤਵੀ ਕਰਤਾ, ਰਾਜਪਾਲ ਕੀ ਰਿਪੋਰਟ ਭੇਜੂ ਕਿਉਂ ਭੇਜੂ, ਇਹਨਾਂ ਨੇ ਸੈਸ਼ਨ ਸੱਦਿਆ ਸੀ ਵੜਕਾ ਮਾਰ ਕੇ, ਸੈਸ਼ਨ ਮੁਲਤਵੀ ਕਰਤਾ, ਰਾਜਪਾਲ ਨੇ ਕੀ ਰਿਪੋਰਟ ਭੇਜਣੀ ਆ? ਕੁਛ ਨੀ ਹੋਣਾ ਹੈ ਜੀ। ਇਹ ਸਾਰੀ ਭਚਲਾਵੇ ਦੀ ਖੇਡ ਆ। ਪੰਜਾਬ ਵਿਧਾਨ ਸਭਾ ਜਾਂ ਪੰਜਾਬ ਸਰਕਾਰ ਜੋ ਸੈਸ਼ਨ ਸੱਦੂ, ਜਦੋਂ ਸੁਪਰੀਮ ਕੋਰਟ ਨੇ ਕਹਿਤਾ ਤੁਹਾਨੂੰ ਪ੍ਰਵਾਨਗੀ ਦੇਣੀ ਪਊ, ਕੁਛ ਨੀ ਹੋਣਾ। ਇਹ ਸਾਰਾ ਲੋਕਾਂ ਨੂੰ ਬਾਈ ਜੀ ਭਚਲਾਵੇ ਚ ਪਾਉਣ ਦੀ ਖੇਡ ਆ। ਮੈਂ ਤੈਨੂੰ ਪਹਿਲਾਂ ਕਿਹਾ, ਦੁਬਾਰੇ ਕਹਿਣਾ, ਮੰਨ ਲਓ ਮਨੀ ਵੇਲੇ ਉਹਨੇ ਪ੍ਰਵਾਨ ਨਹੀਂ ਕੀਤੇ, ਮਨੀ ਵੇਲਾ ਤਾਂ ਦੂਜੇ ਵੇਲਾ ਤੇ ਜੋ ਪ੍ਰਤਾਪ ਬਾਜਵੇ ਨੇ ਸਵਾਲ ਉਠਾਏ ਉਹ ਤੇ ਬਹਿਸ ਕਰ ਲਓ, ਉਹਦੇ ਖਿਲਾਫ਼ ਤਾਂ ਗਵਰਨਰ ਨੇ ਕੋਈ ਰਿਪੋਰਟ ਨੀ ਨਾ ਭੇਜਣੀ। ਉਹ ਤਾਂ ਪੰਜਾਬ ਦੇ ਮੁੱਦਿਆਂ ਦੀ ਡਿਸਕਸ਼ਨ ਆ, ਬਹਿਸ ਆ, ਉਹ ਚ ਹਕੀਕਤ ਸਾਹਮਣੇ ਆਜੂ।
ਤੁਸੀਂ ਉਹਦੇ ਸਹਿਣ ਕਰਨੀ ਤਾਂ ਮੁਕਤ ਵੀ ਕਰਤਾ ਤੇ 1 ਨਵੰਬਰ ਨੂੰ ਕਹਿੰਦੇ ਆਪਾਂ ਖੁੱਲੀ ਕਬੱਡੀ ਖੇਡਾਂਗੇ। ਇਹ ਬਾਈ ਜੀ ਹੁਣ ਮੈਂ ਪੰਜਾਬੀ ਦੀ ਇੱਕ ਮੁਹਾਵਰਾ ਉਹਨੂੰ ਕਈ ਵਾਰ ਨਾ ਲੋਕ ਕਹਿੰਦੇ ਨੇ ਬਾਈ ਜੀ ਤੁਹਾਨੂੰ ਇਹ ਨੀ ਕਹਿਣਾ ਚਾਹੀਦਾ, ਇਹ ਹੈ ਨਾ ਖੁਸਰਾ ਖੁਸਰੇ ਨਾਲ ਸੁੱਤਾ ਨਾ ਕੁਛ ਲਿਆ ਨਾ ਦਿੱਤਾ, ਇਹ ਖੇਡ ਚੋਂ ਕੱਖ ਨੀ ਨਿਕਲਣਾ। ਇਹ ਇੱਕ ਪੰਜਾਬ ਦੇ ਸੰਵਿਧਾਨਕ ਹੱਕ ਨੂੰ ਵਿਧਾਨਕ ਤੰਤਰ ਨੂੰ ਪੰਗੂ ਕਰਨ ਦਾ ਮਤਲਬ ਆ, ਨਿਰਪੰਖ ਕਰਨ ਦਾ ਮਤਲਬ ਆ। ਭਗਵੰਤ ਮਾਨ ਤੇ ਗਵਰਨਰ ਦੀ ਬਾਈ ਜੀ ਕੋਈ ਲੜਾਈ ਨੀ, ਤੁਹਾਨੂੰ ਇਹ ਤਾਂ ਲਿਖ ਗਵਰਨਰ ਦਾ ਜਿਹੜਾ ਉਹ ਭਾਜਪਾ ਦੀ ਖੇਡ ਖੇਡ ਰਿਹਾ, ਜਿਹੜਾ ਭਗਵੰਤ ਮਾਨ ਆ ਉਹ ਵੀ ਅਮਿਤ ਸ਼ਾਹ ਦੀ ਖੇਡ ਖੇਡ ਰਿਹਾ। ਟੂ ਕ੍ਰੀਏਟ ਮੋਰ ਐਂਡ ਮੋਰ ਕਨਫਿਊਜ਼ਨ, ਐਡੇ ਚ ਧੋਲੇ ਜਿਹੇ ਪਾ ਦੋ ਪੰਜਾਬ ਚ ਤਾਂ ਕਿ ਸੱਚੀ ਗੱਲ ਨਾ ਰਹੇ। ਅਸਲ ਗੱਲ ਆ ਬਾਈ ਜੀ ਇਹ, ਇਹਦਾ ਐਂਡ ਰਿਜ਼ਲਟ ਵੀ ਇਹੀ ਨਿਕਲਣਾ। ਜਦੋਂ ਬੀਤੇ ਦਿਨ ਗਡਕਰੀ ਸਾਹਿਬ ਪੰਜਾਬ ਆਏ ਸੀ ਉਹਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਫੀ ਪਿੱਠ ਥਾਪੜੀ ਕਿ ਜੀ ਪੂਰੇ ਮਤਲਬ ਕਿ ਸਾਨੂੰ ਸਹਿਯੋਗ ਦੇ ਰਹੇ ਨੇ, ਖਟੜਾ ਐਕਸਪ੍ਰੈਸ ਹਾਈਵੇ ਨੂੰ ਲੈ ਕੇ ਜਿਹੜਾ ਪ੍ਰੋਜੈਕਟ ਐਕਸਪ੍ਰੈਸ ਵੇ ਨੂੰ ਲੈ ਕੇ ਉਹਨੂੰ ਲੈ ਕੇ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਕੇਂਦਰ ਦੇ ਵਿਚਾਲੇ ਮੁਆਵਜ਼ੇ ਨੂੰ ਲੈ ਕੇ ਰੌਲਾ ਰੱਪਾ ਪਿਆ ਹੀ ਰਹਿੰਦਾ ਆ। ਉਹਨਾਂ ਨੇ ਗਡਕਰੀ ਸਾਹਿਬ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਅਸੀਂ 15,000 ਕਰੋੜ ਰੁਪਇਆ ਜਿਹੜਾ ਇਸ ਪ੍ਰੋਜੈਕਟ ਦੇ ਲਈ ਕੇਂਦਰ ਸਰਕਾਰ ਦੇਵੇਗੀ, ਪੰਜਾਬ ਸਰਕਾਰ ਐਕਸਪ੍ਰੈਸ ਵੇ ਦੇ ਵਿਚਕਾਰ ਟ੍ਰਾਂਜ਼ਿਟ ਵੇ ਬਣਾਏ, ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਭਰੋਸਾ ਦਿੱਤਾ ਹੈ ਕਿ ਅਸੀਂ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਰੁਕਾਵਟ ਨਹੀਂ ਆਣ ਦੇਵਾਂਗੇ। ਉੱਥੇ ਜ਼ਿਕਰ ਵੀ ਹੋ ਰਿਹਾ ਸੀਗਾ ਕਿ ਉਹਨਾਂ ਬੱਚਿਆਂ ਉਹਨਾਂ ਪਰਿਵਾਰਾਂ ਨੂੰ ਮਤਲਬ ਕਿ ਉਹਨਾਂ ਦੇ ਰੁਜ਼ਗਾਰ 'ਚ ਹੋਰ ਵਾਧਾ ਹੋਏਗਾ, ਜ਼ਮੀਨਾਂ ਦਿੱਤੀਆਂ ਜਾਣਗੀਆਂ ਤਾਂ ਉੱਥੇ ਜਿਹੜੇ ਮਤਲਬ ਕਿ ਇੱਦਾਂ ਕਹਿ ਲਓ ਕੋਈ ਸ਼ੋਪਸ ਵਗੈਰਾ ਖੁੱਲਣੀਆਂ, ਕੋਈ ਮੌਲ ਵਗੈਰਾ ਖੁੱਲਣੇ ਮੇਨ ਰੋਡਸ ਦੇ ਉੱਤੇ, ਉਹਨਾਂ ਦੇ ਵਿੱਚ ਉਹਨਾਂ ਨੂੰ ਸ਼ਾਮਿਲ ਕੀਤਾ ਜਾਏਗਾ, ਇਹੋ ਜਿਹਾ ਕੁਝ ਮਤਲਬ ਕਿ ਦਾਅਵਾ ਕੀਤਾ ਗਿਆ। ਇਸ ਐਕਸਪ੍ਰੈਸ ਵੇ ਨੂੰ ਪੰਜਾਬ ਦੀ ਤਰੱਕੀ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਕਿ ਹੁਣ ਪੰਜਾਬ ਜਿਹੜਾ ਉਹ ਵਿਕਾਸ ਤੇ ਖੁਸ਼ਹਾਲੀ ਦੇ ਨਵੇਂ ਦੌਰ ਦੀ ਸ਼ੁਰੂਆਤ ਜਿਹੜੀ ਆ ਉਹ ਪੰਜਾਬ ਤੋਂ ਹੋ ਰਹੀ ਹੈ। ਇਸ ਨੂੰ ਕਿੱਦਾਂ ਦੇਖਿਆ ਜਾਏ ਕਿ ਕੇਂਦਰ ਤਾਂ ਕਹਿੰਦੀ ਆ ਕਿ ਅਸੀਂ ਪੰਜਾਬ 'ਚ ਵਿਕਾਸ ਕਰ ਰਹੇ ਹਾਂ, ਪਰ ਉਹ ਸਿਰਫ ਐਕਸਪ੍ਰੈਸ ਵੇ ਜਾਂ ਵੱਡੇ ਵੱਡੇ ਰੋਡ ਜਿਹੜੇ ਨੇ ਇਹਨਾਂ ਨੂੰ ਬਣਾਉਣ ਤੱਕ ਸੀਮਤ ਕਿਉਂ ਆ? ਕੇਂਦਰ ਸਰਕਾਰ ਪੰਜਾਬ ਦੇ ਬਾਕੀ ਮੁੱਦਿਆਂ ਨੂੰ ਸੁਲਝਾਉਣ ਦੇ ਲਈ ਇਸ ਤਰੀਕੇ ਦੀ ਪਹੁੰਚ ਕਿਉਂ ਨਹੀਂ ਅਪਣਾਉਂਦੀ ਕਿ ਅਸੀਂ 1,000 ਕਰੋੜ ਤੁਹਾਡੇ ਕਰਜ਼ਾ ਮਾਫ਼ ਕਰਨ ਲਈ ਜਾਂ ਤੁਹਾਨੂੰ ਕਰਜ਼ਾ ਮੁਕਤ ਕਰਨ ਲਈ ਅਸੀਂ ਕਰ ਸਕਦੇ ਹਾਂ, ਜਾਂ ਪਾਣੀਆਂ ਦਾ ਮੁੱਦਾ ਉਹਦੇ ਹੱਲ ਦੀ ਗੱਲ ਕਰ ਸਕਦੇ ਹਾਂ? ਸਿਰਫ ਸੜਕਾਂ ਜਾਂ ਐਕਸਪ੍ਰੈਸ ਵੇ ਬਣਾਉਣ ਦੇ ਵਿੱਚ ਦਿਲਚਸਪੀ ਕਿਵੇਂ ਦੇਖੀ ਜਾਵੇ? ਸਰਵਿੰਦਰ ਜੀ ਤੁਸੀਂ ਐਡਾ ਵੱਡਾ ਤੇ ਗੰਭੀਰ ਸਵਾਲ ਖੜਾ ਕੀਤਾ ਨਾ, ਜਿਹੜਾ ਪੰਜਾਬ ਦੀ ਹੋਣੀ ਤੇ ਉਹਦੇ ਭਵਿੱਖ ਨਾਲ ਬਹੁਤ ਗਹਿਰੀ ਤਰ੍ਹਾਂ ਜੁੜਿਆ ਜੀ। ਤੁਸੀਂ ਇਹ ਦੇਖੋ ਸੰਤ ਰਾਮ ਉਦਾਸੀ ਦਾ ਇੱਕ ਗੀਤ ਸੀ, ਚਲੋ ਉਹਨਾਂ ਵੇਲਿਆਂ ਸੀ ਵੱਡੀਆਂ ਸੜਕਾਂ ਤਾਂ ਬਣੀਆਂ ਨੇ ਸਸਤਾ ਮਾਲ ਢੋਣ ਨੂੰ, ਤੇਰੇ ਸਾਈਕਲ ਦੀ ਤਾਂ ਉਹੀ ਢੀਚਕ ਢੀਚਕ ਹੋਣੀ ਆ ਢੀਚਕ ਹੋਣੀ ਆ। ਸਰਵਿੰਦਰ ਜੀ ਸਭ ਤੋਂ ਵੱਡਾ ਮਸਲਾ ਕੀ ਆ? ਵੱਡਾ ਮਸਲਾ ਵਾਹਗਾ ਬਾਰਡਰ ਖੋਲੋ। ਵਾਹਗੇ ਬਾਰਡਰ ਰਾਹੀਂ ਵਪਾਰ ਕਿੱਥੇ ਤੱਕ ਜਾਣਾ, ਇਹਦਾ ਪੰਜਾਬ ਦੀ ਖੇਤੀ ਨੂੰ, ਪੰਜਾਬ ਦੇ ਵਪਾਰੀਆਂ ਨੂੰ, ਪੰਜਾਬ ਦੀ ਟਰਾਂਸਪੋਰਟ ਨੂੰ ਕਿੱਡਾ ਵੱਡਾ ਫਾਇਦਾ ਹੋਣਾ ਜੀ। ਹੁਣ ਇਹ ਜਿਹੜਾ ਸਾਰਾ ਤਾਣਾ ਬਾਣਾ ਬੁਣਿਆ ਜਾ ਰਿਹਾ ਬਾਈ, ਜਿਵੇਂ ਬਸਤੀਵਾਦੀ ਹੁੰਦੀ ਆ ਨਾ ਕੋਈ ਹਕੂਮਤ, ਹੁਣ ਇਹਨਾਂ ਨੇ ਵਾਹਗਾ ਬਾਰਡਰ ਖੋਲਣ ਦੀ ਥਾਂ ਜਿਹੜਾ ਉਹ G20 ਦੀ ਗੱਲ ਹੋਈ ਆ ਉਹ ਬਣੂ ਕੀ ਨਾ ਬਣੂ, ਇਹਨਾਂ ਨੇ ਕਿਹਾ ਗੁਜਰਾਤ ਤੇ ਮੁੰਬਈ ਰਾਹੀਂ ਰੇਲਵੇ ਕੋਰੀਡੋਰ, ਸਮੁੰਦਰੀ ਕੋਰੀਡੋਰ ਬਣੂਗਾ। ਜਿਹਦਾ ਮਤਲਬ ਇਹ ਜਿਹੜੀਆਂ ਸਾਰੀਆਂ ਸੜਕਾਂ ਰੇਲਵੇ ਕੋਰੀਡੋਰ ਬਣ ਰਹੇ ਨੇ, ਇਹ ਪੰਜਾਬ ਦਾ ਕੱਚਾ ਮਾਲ ਢੋ ਕੇ ਗੁਜਰਾਤ ਰਾਹੀਂ ਵਿਦੇਸ਼ਾਂ ਨੂੰ ਭੇਜਣ ਦੀ ਗੱਲ ਆ। ਤੇ ਤੁਸੀਂ ਇਹ ਕਹਿੰਦੇ ਵੀ ਆਹ ਰਸਤਾ ਜੀ ਜਿਹੜਾ 4 ਘੰਟੇ ਦਾ ਰਹਿ ਜੂ, ਆਹ 6 ਘੰਟੇ ਦਾ ਰਹਿ ਜੂ, ਇਹ ਅਸੀਂ ਸਿਰਫ ਸਫ਼ਰ ਕਰਨ ਖਾਤਰ ਬਣ ਰਹੇ ਨੇ, ਇਹ ਲੋਕਾਂ ਨੂੰ ਐਡੇ ਬੇਵਕੂਫ ਬਣਾ ਰਹੇ ਨੇ ਵੀ ਜੇ ਕੋਈ ਜੰਮੂ ਜਾਣਾ ਜੀ ਇੰਨਾ ਟਾਈਮ ਘੱਟ ਲੱਗੂ, ਜੇ ਇੱਥੇ ਜਾਣਾ ਇੰਨਾ ਟਾਈਮ ਘੱਟ ਲੱਗੂ, ਜੇ ਇੱਥੇ ਜਾਣਾ ਇੰਨਾ ਟਾਈਮ ਘੱਟ ਲੱਗੂ। ਗੱਲ ਤਾਂ ਇਹ ਆ ਵੀ ਪੰਜਾਬ ਤੇ ਉੱਤਰੀ ਖਿੱਤੇ ਦੀ ਜਿਹੜੇ ਖਾਦ ਪਦਾਰਥ ਦੀ ਸਮੱਗਰੀ ਆ ਉਹ ਇੱਥੋਂ ਧੋ ਕੇ ਬੰਬੇ ਤੇ ਕਰਾਚੀ ਤੇ ਗੁਜਰਾਤ ਰਾਹੀਂ ਬਾਹਰਲੇ ਦੇਸ਼ਾਂ ਨੂੰ ਭੇਜਣ ਦੀ, ਇਹ ਸਾਰਾ ਕੁਛ ਵਾਹਗਾ ਬਾਰਡਰ ਨੂੰ ਬੰਦ ਕਰਨ ਦੇ ਖਿਲਾਫ ਸਾਜਿਸ਼ ਆ। ਇਹ ਭਗਵੰਤ ਮਾਨ ਜਿਹੜਾ ਲੁੱਡੀਆਂ ਪਾ ਰਿਹਾ ਇਹਨੂੰ ਆਨੇ ਦੀ ਅੱਖ ਨਹੀਂ ਜਾ ਸਕਦੀ ਵੈਸੇ, ਤੁਸੀਂ ਗੁੱਸਾ ਕਰੋਗੇ
ਵੀ ਯਾਰ ਮੁੱਖ ਮੰਤਰੀ ਨੂੰ ਇਹ ਨਹੀਂ ਕਹਿਣਾ ਚਾਹੀਦਾ। ਬਿਲਕੁਲ ਬਿਲਕੁਲ ਮੈਂ ਬਾਈ ਜੀ ਉਹ ਚੰਗੀ ਤਰ੍ਹਾਂ ਜਾਣਦਾ, ਇਹਨੂੰ ਅੰਨੀ ਅਕਲ ਨਹੀਂ ਕਿਸੇ ਗੱਲ ਬਾਰੇ, ਚੁਟਕਲੇਬਾਜ਼ ਆ, ਭੰਡਾ, ਹੱਥ ਦੀ ਸਫਾਈ ਕਰਦਾ, ਗੱਲ ਨੂੰ ਬੋਲਦਾ। ਤੁਸੀਂ ਇਹ ਪੰਜਾਬ ਦੇ ਵਿੱਚ ਸੁਖਵਿੰਦਰ ਜੀ ਕੌਮਾਂਤਰੀ ਏਅਰਪੋਰਟਾਂ ਰਾਹੀਂ ਕਿੰਨੀ ਜ਼ਮੀਨ ਖਰੀਦ ਲਈ? ਬਿਲਕੁਲ ਪੰਜਾਬ ਦੇ ਵਿੱਚ ਆ 6 ਲੈਨ ਸੜਕਾਂ ਨੇ ਜਿਹੜੀਆਂ, ਇਹਨਾਂ ਨਾਲ ਕਿੰਨੀ ਜ਼ਮੀਨ ਖਰੀਦ ਲਈ? ਚਲੋ ਜਿਹੜਾ ਤੁਸੀਂ ਗੱਲ ਕਹੀ ਹੈ ਨਾ, ਭਾਅ ਦਾ ਰੌਲਾ, ਕੀਮਤ ਦਾ ਰੌਲਾ, ਉਹ ਵੀ ਬਾਜਵਾ, ਪਰ ਇਹਦਾ ਰਿਜਲਟੈਂਟ ਕੀ ਆ? ਰਿਜਲਟ ਐਂਡ ਇਹਦਾ ਇਹ ਆ ਵੀ ਪੰਜਾਬ ਦਾ ਸਾਰਾ ਸਿਸਟਮ ਇੱਥੋਂ ਲਿਜਾ ਕੇ ਬੰਬੇ ਤੇ ਕਰਾਚੀ ਰਾਹੀਂ ਬਾਰ ਕਰਨਾ, ਬਾਘਾ ਬਾਰਡਰ ਨਹੀਂ ਖੋਲਣਾ। ਬਾਘਾ ਬਾਰਡਰ ਖੋਲੇ ਬਿਨਾ ਜੋ ਨਵਜੋਤ ਸਿੰਘ ਸਿੱਧੂ ਨੇ ਬੜਾ ਠੋਕੇ ਕਿਹਾ ਸੀ ਜਦੋਂ ਕਰਤਾਰਪੁਰ ਦਾ ਲਾਂਘਾ ਲੰਘਿਆ ਖੁੱਲਿਆ, ਵੀ ਬਾਘਾ ਬਾਰਡਰ ਖੋਲੇ ਬਿਨਾ ਪੰਜਾਬ ਪਾਕਿਸਤਾਨ ਤੇ ਭਾਰਤ ਨਾਲ ਅਮਨ ਸ਼ਾਂਤੀ ਕਰੇਗਾ, ਤਰੱਕੀ ਨਹੀਂ ਹੋਣੀ। ਇਹ ਸਾਰਾ ਜੋ ਗੜਕਰੀ ਕਰ ਰਿਹਾ ਇਹਦਾ ਉਲਟ ਕਰ ਰਿਹਾ। ਇਹ ਭਾਂਡਾ ਜਿਹੜਾ ਨੂੰ ਆਨੇ ਦੀ ਅਕਲ ਨਹੀਂ, ਇਹ ਢੋਲਕੀ ਵਜਾ ਰਹੇ ਉਹਦੀ ਫੌਜੀ, ਐਂ ਹੋ ਜੂ ਜੀ, ਐਂ ਹੋ ਜੂ ਜੀ, ਐਂ ਹੋ ਜੂ ਜੀ, ਐਂ ਹੋ ਜੂ। ਤੁਸੀਂ ਸਾਨੂੰ ਦੱਸੋ ਇਹ ਸੜਕਾਂ ਦਾ ਸਾਨੂੰ ਫਾਇਦਾ ਕੀ ਆ, ਪੰਜਾਬ ਨੂੰ ਫਾਇਦਾ ਕੀ ਆ? ਇਹ ਤੇ ਗੱਲ ਬਹਿਸ ਕਰੋ ਨਾ। ਬਿਲਕੁਲ, ਜੇ ਕੋਈ ਸੋਚਦਾ ਹੋਵੇ ਕਿ ਅਸੀਂ ਇਹ ਜਿਹੜੇ ਵੱਡੇ ਵੱਡੇ ਰੋਡ ਬਣ ਜਾਣਗੇ ਸਾਡੇ ਉੱਤੇ ਹੋਟਲ ਢਾਬੇ ਜਾਂ ਕਾਰੋਬਾਰ, ਸਾਡੇ ਖੋਖੇ, ਸਾਡੀਆਂ ਦੁਕਾਨਾਂ, ਕੁਝ ਨਹੀਂ ਬਣਨਾ ਸੁਖਵਿੰਦਰ ਜੀ। ਬਿਲਕੁਲ ਸਹੀ, ਇਹ 18-18 ਫੁੱਟ ਉੱਚੀਆਂ ਸੜਕਾਂ ਨੇ, ਇਹਨਾਂ ਦੇ ਆਲੇ ਦੁਆਲੇ ਕੁਝ ਨਹੀਂ ਬਣਨਾ, ਨਾ ਢਾਬੇ ਬਣਨੇ, ਨਾ ਕੁਛ ਹੋਰ ਬਣਨਾ, ਇਹ ਭਲੇ ਕਿਸੇ ਨਾ ਰਹੋ। ਬਿਲਕੁਲ, ਜੇਬ ਚ ਆਨਾ ਹੀ ਨਹੀਂ ਹੋਏਗਾ, ਜਿਵੇਂ ਕਹਿੰਦੇ ਨੇ ਪੱਲੇ ਨੀ ਧੇਲਾ ਤੇ ਕਰਦੀ ਮੇਲਾ ਮੇਲਾ, ਤੇ ਲੋਕ ਕਿਹੜੇ ਕਿਤੇ 10-20 ਕਿਲੋਮੀਟਰ ਜਿਹੜਾ ਕਹਿੰਦੇ ਕਿ ਅਸੀਂ ਫਲਾਣੇ ਥਾਂ ਇੱਥੇ ਘੰਟੇ 2 ਘੰਟੇ ਸਫ਼ਰ ਮੁਕਾ ਲਿਆ ਕਰਾਂਗੇ ਲੋਕਾਂ ਕੋਲ। ਮੈਨੂੰ ਇਹ ਦੱਸੋ ਤੁਸੀਂ, ਮੈਨੂੰ ਇਹ ਦੱਸੋ ਜੰਮੂ ਕਿੰਨੇ ਲੋਕ ਜਾਂਦੇ ਨੇ, ਹਾਂ ਦਿੱਲੀ ਕਿੰਨੇ ਲੋਕ ਜਾਂਦੇ ਨੇ, ਉਹ ਕਹੇ ਜੇ ਲੋਕ ਨੇ? ਬਿਲਕੁਲ, ਉਹਨਾਂ ਦਾ ਫਾਇਦਾ ਥੋੜਾ। ਇਹ ਤਾਂ ਸਾਰੀ ਕਾਰਪੋਰੇਟ ਸਿਸਟਮ ਨੂੰ ਪੰਜਾਬ ਤੇ ਉੱਤਰੀ ਇਸ ਇਲਾਕੇ ਦੀ ਜਿਹੜੀ ਜਿਣਸਾਂ ਜੋ ਚੀਜ਼ਾਂ ਨੇ ਉਹਨਾਂ ਨੂੰ ਖਰੀਦ ਕੇ ਇਹ ਮੁੜ ਕੇ ਆਉਣੀ ਆ ਪਾਕਿਸਤਾਨ ਆ। ਬਾਘਾ ਬਾਰਡਰ ਨੂੰ ਬੰਦ ਕਰਨ ਦੀ ਸਕੀਮਾਂ ਇਹ ਭਗਵੰਤ ਮਾਨ ਉਹੀ ਹੈ ਨਾ ਜਿਹੜਾ ਜਦੋਂ ਅਮਿਤ ਸ਼ਾਹ ਨੂੰ ਮਿਲਿਆ ਸੀ ਉਦੋਂ 20 ਕੰਪਨੀਆਂ ਲੈ ਕੇ ਆਇਆ ਸੀ, ਕਹਿੰਦਾ ਬਾਘਾ ਬਾਰਡਰ ਨੀ ਖੁੱਲਣ ਦੇਣਾ ਸੀ, ਤੇ ਬਾਘਾ ਬਾਰਡਰ ਨੀ ਖੁੱਲਣ ਦੇਣਾ, ਅਸੀਂ ਡੁੱਬ ਕੇ ਲੈਣੇ ਆ ਸੜਕਾਂ ਤੋਂ, ਰੇਲਵੇ ਫਰੈਟ ਕੋਰੀਡੋਰ ਤੋਂ ਅਸੀਂ ਲੈਣਾ ਕੀ ਆ? ਇਹ ਗੱਲ ਬੜੀ ਗੰਭੀਰ ਆ ਜਿਹੜਾ ਤੁਸੀਂ ਸਵਾਲ ਉਠਾਇਆ ਜੀ। ਮੈਂ ਨੀ ਕਹਿੰਦਾ ਮੈਨੂੰ ਇਹਦੇ ਬਾਰੇ ਪੂਰੀ ਸਮਝ ਆ, ਮਤਲਬ ਆਰਥਿਕ ਜਿਹੜੇ ਵੱਡੇ ਉਹ ਨੇ ਵਿਦਵਾਨ ਨੇ ਉਹਨਾਂ ਨੂੰ ਇਸ ਗੱਲ ਬਾਰੇ ਸੀਰੀਅਸਲੀ ਲੈਣਾ ਚਾਹੀਦਾ ਕਿ ਜਿਹੜਾ ਭੰਡੀ ਚੁਟਕਲੇਬਾਜ਼ੀ ਨਾ ਪੰਜਾਬ ਦੇ ਵਰਤਾਂਤ ਨੂੰ ਤਬਾਹ ਕਰ ਰਹੀ ਆ, ਇਹਦਾ ਗੰਭੀਰ ਨੋਟ ਲੈਣਾ ਚਾਹੀਦਾ। ਬਿਲਕੁਲ, ਵੈਸੇ ਪੰਜਾਬ ਦੇ ਲੋਕ ਬਹੁਤ ਸਿਆਣੇ ਨੇ, ਸਮਝ ਰਹੇ ਨੇ ਬਰੀਕੀ ਦੇ ਨਾਲ, ਬਦਲਾਵ ਨੂੰ ਵੀ ਸਮਝ ਰਹੇ ਨੇ, ਤੇ ਗਾਂਹ ਜੇ ਕਿਸੇ ਨੇ ਬਦਲਾਵ ਦਾ ਨਾਮ ਲਿਆ ਤੇ ਉਹਨੂੰ ਵੀ ਬਹੁਤ ਤਰੀਕੇ ਦੇ ਨਾਲ ਸਮਝਾਉਣਗੇ ਕਿ ਅਸੀਂ ਸਭ ਕੁਝ ਦੇਖ ਚੁੱਕੇ ਹਾਂ, ਹੁਣ ਤੇ ਪੰਜਾਬ ਨੂੰ ਪੰਜਾਬ ਪ੍ਰਸਤ ਜਿਹੜੀ ਸਿਆਸਤ ਦੀ ਜ਼ਰੂਰਤ ਹੈ। ਲੋਕ ਸਮਝ ਰਹੇ ਨੇ ਕਿ ਖੁਦ ਮੁਖਤਿਆਰੀ ਕੀ ਹੈ, ਪੰਜਾਬ ਦੇ ਫੈਡਰਲ ਢਾਂਚੇ ਦੀ ਗੱਲ, ਸੂਬਿਆਂ ਦੇ ਅਧਿਕਾਰਾਂ ਦੀ ਗੱਲ। ਮੈਂ ਇੱਕ ਨਾ ਆਖਰੀ ਸਵਾਲ ਲਵਾਂਗਾ ਮਾਲੀ ਸਾਹਿਬ, ਇਸ ਚਰਚਾ ਦੇ ਨਾਲ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਹੁਣ ਕੈਨੇਡਾ ਨੇ ਭਾਰਤ ਤੋਂ ਆਪਣੇ 41 ਡਿਪਲੋਮੈਟ ਜਿਹੜੇ ਨੇ ਉਹਨਾਂ ਨੂੰ ਵਾਪਸ ਬੁਲਾ ਲਿਆ। ਨਿੱਜਰ ਦੀ ਜਿਹੜੀ ਮੌਤ ਹੋਈ ਸੀ ਜਾਂ ਕਤਲ ਹੋਇਆ ਸੀਗਾ ਜਿਹੜਾ, ਉਹਦੇ ਨਾਲ ਜੁੜਨ ਤੋਂ ਬਾਅਦ ਇਹ ਸਾਰਾ ਰੌਲਾ ਰੱਪਾ ਹੁਣ ਤੱਕ ਚੱਲ ਰਿਹਾ। ਮੈਂ ਹੁਣ ਪੜ੍ਹ ਰਿਹਾ ਸੀਗਾ ਕਿ ਆਸਟ੍ਰੇਲੀਆ ਨੇ ਵੀ ਇੱਕ ਵੱਡਾ ਬਿਆਨ ਦਿੱਤਾ, ਉਹਨਾਂ ਨੇ ਕੈਨੇਡਾ ਦੇ ਜਿਹੜੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਦਾਅਵੇ ਦੀ ਹਮਾਇਤ ਕੀਤੀ ਹੈ ਜੀ, ਚ ਨਿੱਜਰ ਦੇ ਕਤਲ ਲਈ ਭਾਰਤ ਸਰਕਾਰ ਦੀ ਭੂਮਿਕਾ ਤੇ ਸਵਾਲ ਚੁੱਕੇ ਸੀਗੇ। ਆਸਟ੍ਰੇਲੀਆ ਦੀ ਸੁਰੱਖਿਆ ਏਜੰਸੀ ਦੇ ਜਿਹੜੇ ਇੰਟੈਲੀਜੈਂਸ ਆਰਗੇਨਾਈਜੇਸ਼ਨ ਦੇ ਡਾਇਰੈਕਟਰ ਨੇ ਜਨਰਲ ਮਾਈਕ ਬਰਜਸ, ਉਹਨਾਂ ਨੇ ਇਸ ਗੱਲ ਨੂੰ ਲੈ ਕੇ ਜੇ ਉਹਨਾਂ ਨੇ ਕਿਹਾ ਕਿ ਭਾਰਤ ਸਰਕਾਰ ਦੀ ਭੂਮਿਕਾ ਤੇ ਜਿਹੜੇ ਜਸਟਿਨ ਟਰੂਡੋ ਉਹਨਾਂ ਨੇ ਸਵਾਲ ਚੁੱਕੇ ਨੇ, ਉਹ ਕਹਿੰਦੇ ਇਹਦਾ ਕੋਈ ਕਾਰਨ ਜਿਹੜਾ ਆ ਉਹ ਇਸ ਤੋਂ ਇਲਾਵਾ ਹੋਰ ਕੋਈ ਚਲੋ ਜੇ ਨਜ਼ਰ ਨਹੀਂ ਆਉਂਦਾ, ਜੇ ਕੱਲ੍ਹ ਨੂੰ ਸਾਡੇ ਮੁਲਕ ਦੇ ਵਿੱਚ ਇਸ ਕਿਸਮ ਦੀ ਕੋਈ ਦਖਲ ਅੰਦਾਜ਼ੀ ਕੀਤੀ ਗਈ ਤਾਂ ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਇਸ ਪੂਰੇ ਮਸਲੇ ਨੂੰ ਕਿ ਹੁਣ ਜੀ ਵੀਜ਼ੇ ਮਿਲਣੇ ਘੱਟ ਜਾਣਗੇ, ਹਾਲਾਂਕਿ ਜੇ 41 ਡਿਪਲੋਮੈਟ ਮੁੜਦੇ ਨੇ ਤਾਂ ਇਹਦੇ ਨਾਲ ਪੂਰੇ ਭਾਰਤ ਦੇ ਉੱਤੇ ਜਿਹੜੇ ਬਾਹਰ ਜਾਣਾ ਚਾਹੁੰਦੇ ਨੇ ਜਾਂ ਉੱਥੋਂ ਬਾਹਰ ਤੋਂ ਇੱਧਰ ਆਉਣਾ ਚਾਹੁੰਦੇ ਨੇ ਉਹਨਾਂ 'ਤੇ ਤਾਂ ਅਸਰ ਪਏਗਾ, ਪਰ ਇਹਨੂੰ ਖਾਸ ਕਰ ਸਿੱਖਾਂ ਨਾਲ ਅਤੇ ਪੰਜਾਬੀਆਂ ਨਾਲ ਜੋੜ ਕੇ ਦੇਖਿਆ ਜਾਂਦਾ ਹੈ ਕਿ ਇੱਕ ਪਾਸੇ ਤਾਂ ਉਸ ਖਾਲਿਸਤਾਨੀ ਮੂਵਮੈਂਟ ਵਾਲਿਆਂ ਨੂੰ ਢਾਹ ਲਾਉਣ ਦੀਆਂ ਗੱਲਾਂ ਕਿ ਅਸੀਂ ਦੱਬ ਲਏ ਨੱਪ ਲਏ,
ਤੇ ਦੂਜੇ ਪਾਸੇ ਪੰਜਾਬ ਦੀ ਆਰਥਿਕਤਾ ਨੂੰ ਸੱਟ ਮਾਰਨਾ ਕਿ ਇੱਥੋਂ ਜਾਣਾ ਉੱਥੇ ਜਾ ਕੇ ਉਹ ਮਤਲਬ ਕਿ ਆਪਣੇ ਕਾਰੋਬਾਰਾਂ 'ਚ ਫਿੱਟ ਹੋਏ, ਫਿਰ ਉਹਨਾਂ ਨੇ ਕਿਸਾਨੀ ਅੰਦੋਲਨ ਨੂੰ ਤਾਕਤ ਦਿੱਤੀ, ਉਸ ਤਾਕਤ ਨੂੰ ਵੀ ਖਤਮ ਕਰਨ ਦੀ ਇੱਕ ਚਾਲ ਹੈ ਜਿਹਦੇ ਕਰਕੇ ਇਹ ਰੌਲਾ ਰੱਪਾ ਜਿਹੜਾ ਉਹ ਕੈਨੇਡਾ ਨਾਲ ਗਾਂਹ ਜਾ ਕੇ ਹੋਰ ਵੱਧ ਸਕਦਾ। ਸੁਖਵਿੰਦਰ ਜੀ, ਵੈਸੇ ਤੁਸੀਂ ਆਖਰੀ ਸਵਾਲ ਕੀਤਾ, ਜੀ ਪਰ ਇਸ ਸਵਾਲ ਤੇ ਨਾ ਇੱਕ ਵੱਖਰਾ ਐਪੀਸੋਡ ਹੋਣਾ ਚਾਹੀਦਾ, ਬਿਲਕੁਲ ਚਰਚਾ ਬਿਲਕੁਲ ਹੋਣੀ ਚਾਹੀਦੀ ਆ। ਜੀ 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 ਮੈਂ ਤੁਹਾਨੂੰ ਸੰਖੇਪ 'ਚ ਗੱਲ ਕਰਦਾ। ਜਿਹੜਾ ਭਾਰਤ ਸਰਕਾਰ ਦਾ ਇੱਕ ਪ੍ਰਵਚਨ ਆ, ਉਸ ਕੇ ਮਾਰਾਂਗੇ ਬਾਲਾਕੋਟ ਕੋਲ ਵਰਮਾ, ਇਹਨਾਂ ਦੀ ਨੀਤੀ ਇਹ ਸੀ, ਅਸੀਂ ਜਿਹੜਾ ਪਾਕਿਸਤਾਨ ਦੇ ਕਬਜ਼ੇ ਹੇਠ ਵਾਲਾ ਕਸ਼ਮੀਰ ਆ ਨਾ, ਉਹਦੇ ਵਿੱਚ ਦਖਲਅੰਦਾਜ਼ੀ ਕਰਾਂਗੇ ਲੋਕ ਸਭਾ ਦੀ ਚੋਣਾਂ ਤੋਂ ਪਹਿਲਾਂ, ਤੇ ਹਿੰਦੂ ਮੁਸਲਮਾਨ ਕਾਰਡ ਵਰਤਾਂਗੇ। ਉਹ ਮਾਰਕੀਟ ਸਿਚੁਏਸ਼ਨ ਇਹ ਜੀ ਬਣ ਗਈ, ਰੂਸ, ਚੀਨ, ਅਫਗਾਨਿਸਤਾਨ, ਇਹਨਾਂ ਨੂੰ ਲੱਗਿਆ ਵੀ ਉਹ ਮਹਿੰਗਾ ਪਊ, ਇਹਨਾਂ ਨੇ ਹੁਣ ਉਹਦੇ ਨਾਲ ਨਾ ਸਿੱਖ ਵਿਰੋਧੀ ਕਾਰਡ ਨੂੰ ਉਭਾਰਨਾ ਸ਼ੁਰੂ ਕਰਤਾ। ਕੋਈ ਬਣ ਸਕਦਾ? ਪਹਿਲਾਂ ਤਾਂ ਕਹਿੰਦੇ ਪਾਕਿਸਤਾਨ ਅੱਤਵਾਦ ਦਾ ਅੱਡਾ, ਹੁਣ ਇਹਨਾਂ ਨੇ ਕਹਿੰਦੇ ਕੈਨੇਡਾ ਅੱਤਵਾਦ ਦਾ ਅੱਡਾ, ਤੇ ਉਹਦੇ ਵਿੱਚ ਸਿੱਖ ਖਾਲਸਾ ਨੂੰ ਪੰਜਾਬੀਆਂ ਨੂੰ ਨਿਸ਼ਾਨੇ 'ਤੇ ਲੈ ਲਿਆ। ਇਸ ਕਰਕੇ ਇਹਨਾਂ ਦੀ ਇਹ ਇੱਕ ਨੀਤੀ ਆ ਜਿਹਦੇ ਵਿੱਚ ਇਹਨਾਂ ਨੇ ਹਿੰਦੂ ਮੁਸਲਿਮ ਕਾਰਡ ਦੇ ਨਾਲ ਨਾਲ ਸਿੱਖ ਤੇ ਹਿੰਦੂ ਕਾਰਡ ਸ਼ੁਰੂ ਕਰ ਲਿਆ। ਦੂਜੀ ਗੱਲ, ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਨਾ ਦੁਨੀਆਂ ਦੇ ਵਿੱਚ ਹਿੰਦੂਆਂ ਤੇ ਨੌਨ ਹਿੰਦੂਆਂ 'ਚ ਪਾਲਾਬੰਦੀ ਸ਼ੁਰੂ ਕਰਨ ਦਾ ਵੱਡੀ ਪੱਧਰ ਤੇ ਪ੍ਰੋਗਰਾਮ ਸ਼ੁਰੂ ਕਰ ਲਿਆ, ਤਾਂ ਕਿ ਹਰ ਇੱਕ ਮੁਲਕ 'ਚ ਹਿੰਦੂ ਵਰਸ 'ਚ ਭਾਰਤ ਦੇ ਗੈਰ ਹਿੰਦੂਆਂ ਦੀ ਪਾਲਾਬੰਦੀ ਹੋਵੇ। ਆਸਟ੍ਰੇਲੀਆ 'ਚ ਮੰਦਰ ਤੇ ਨਾਅਰੇ ਲਿਖੇ ਸੀ, ਜ਼ਰੂਰ ਨਿਕਲ ਗਏ ਇਹਨਾਂ ਦਾ, ਉਹ ਕਹਿੰਦੇ ਇਹਨਾਂ ਨੇ ਆਪੇ ਲਿਖੇ ਨੇ। ਨਿੱਜਰ ਦੇ ਕਤਲ ਦੇ ਵਿੱਚ ਵੀ ਭੁਸਕੇ ਮਾਰਾਂਗੇ ਵਾਲੀ ਪਾਲਸੀ ਆ। ਜਦੋਂ ਨਿੱਜਰ ਦਾ ਕਤਲ ਹੋਇਆ, ਸਾਰਾ ਗੋਡੀ ਮੀਡੀਆ ਦੇਖ ਲਓ ਕਿੰਨੇ ਗੋਗੇ ਗਾਉਂਦਾ ਸੀ, ਐਂ ਠੋਕਾਂਗੇ, ਐਂ ਠੋਕਾਂਗੇ, ਅਗਲੀ ਵਾਰੀ ਉਹਦੀ, ਅਗਲੀ ਵਾਰੀ ਉਹਦੀ, ਪਹਿਲਾਂ ਪੰਜ ਵੜ, ਹੁਣ ਉਹ, ਹੁਣ ਉਹ। ਹੁਣ ਇਹ ਇਹ ਜਿਹੜਾ ਇਹ ਪੰਗਾ ਇਹਨਾਂ ਨੇ ਸ਼ੁਰੂ ਕੀਤਾ ਨਾ ਜੀ, ਇਹਦੇ ਸਾਡੇ ਲਈ ਬੜੇ ਮਤਲਬ ਬਹੁਤ ਗੰਭੀਰ ਅਰਥ ਨੇ। ਤੁਹਾਡੀ ਗੱਲ ਠੀਕ ਆ ਵੀ ਸਾਰੇ ਭਾਰਤੀਆਂ ਤੇ ਰੋਕ ਲਾਈ ਆ, ਪਰ ਇਹਦਾ ਵੱਡਾ ਅਸਰ ਪੰਜਾਬ 'ਚ ਹੈ ਬਾਈ। ਪੰਜਾਬ ਜੇ ਬਾਹਰਲੇ ਸੂਬਿਆਂ 'ਚ ਲੋਕ ਜਾਂਦੇ ਨੇ, ਉਹ ਐਂ ਥੋੜ੍ਹਾ ਵੀ ਸਾਲ 'ਚ ਇੱਕ ਵਾਰ ਆਉਂਦੇ ਨੇ, ਦੋ ਵਾਰ ਆਉਂਦੇ ਨੇ, ਮਤਲਬ ਉਹਦਾ ਆਪਣਾ ਇੱਕ ਸਿਸਟਮ ਆ, ਪੰਜਾਬ ਦਾ ਤਾਂ ਵੱਖਰਾ ਸਿਸਟਮ ਆ। ਸੋ ਇਹਨਾਂ ਨੇ ਇਹ ਜਿਹੜੀ ਰੋਕ ਲਾਈ ਆ, ਤੇ ਸਭ ਤੋਂ ਸਾਡੇ ਸਾਹਮਣੇ ਦੁਖਦਾਈ ਗੱਲ ਇਹ ਆ ਵੀ ਪੰਜਾਬ ਸਰਕਾਰ ਚੁੱਪ ਕਿਉਂ ਆ ਜੀ, ਇਹ ਤੇ ਜਿਹਨੇ ਅਰਬਾਂ ਡਾਲਰ ਕਰੋੜਾਂ ਲੁੱਟੇ ਨੇ ਐਨ ਆਰ ਆਈ ਦੇ, ਇਹਨਾਂ ਦੀ ਸਰਕਾਰ ਬਣਾਉਣ ਗੱਲ ਕੀਤੀ ਆ, ਐਨ ਆਰ ਆਈ ਦੇ ਮੰਤਰੀ ਆ ਜੀ ਕੁਲਦੀਪ ਭਾਲੀਵਾਲ ਸਨ, ਇਹਨਾਂ ਨੇ ਸਾਡੀ ਚੁੱਪ ਕਿਉਂ ਧਾਰੀ ਹੋਈ ਆ, ਇਹ ਕਿਉਂ ਨੀ ਸਰਕਾਰ ਕੋਲੇ, ਮੋਦੀ ਸਰਕਾਰ ਕੋਲੇ ਇਹ ਸਵਾਲ ਉਠਾਉਂਦੇ ਵੀ ਇਹ ਜਿਹੜੀ ਤੁਹਾਡੀ ਬਲੈਂਕਟ ਪਾਬੰਦੀ ਆ ਇਹਨੂੰ ਖਤਮ ਕਰੋ। ਸੋ ਇਹ ਇਸ ਕਰਕੇ ਇਹ ਉਹੀ ਨਾ ਹਿੰਦੂ ਰਾਸ਼ਟਰ ਵਾਲੀ ਖੇਡ ਆ ਜਿਹਦੇ ਵਿੱਚ ਖਾਲਿਸਤਾਨੀ ਵੀ ਬੁਰੀ ਤਰ੍ਹਾਂ ਫਸੇ ਹੋਏ ਨੇ, ਪੰਜਾਬ ਸਰਕਾਰ ਵੀ ਫਸ ਰਹੀ ਹੈ। ਇਹ ਬੜਾ ਪੰਜਾਬ ਲਈ ਤਾਂ ਘਾਟੇ ਬੰਦਾ ਹੈ ਹੀ ਹੈ। ਸੁਖਵਿੰਦਰ ਜੀ, ਮੈਂ ਸੰਖੇਪ 'ਚ ਗੱਲ ਕਰਾਂ, ਇਹੀ ਰੌਲਾ ਜਿਹਦੇ ਕਰਕੇ ਜੀ ਨਾ ਜਿਹੜੀ ਇਹਨਾਂ ਨੇ ਪੰਜਾਬ 'ਚ ਸਰਕਾਰ ਬਣਾਉਣ ਦੀ ਗੱਲ ਸੀ ਨਾ ਭਾਜਪਾ ਦੀ, ਉਹ ਛੱਡਤੀ। ਹੁਣ ਪੰਜਾਬ ਦੇ ਵਿੱਚ ਇਹਨਾਂ ਨੂੰ ਇਹ ਲੱਗਿਆ ਵੀ ਹਿੰਦੂ ਸਿੱਖ ਪਾਲਾਬੰਦੀ ਉਹ ਕਰੋ, ਤਾਂ ਹੀ ਤਾਂ ਕਾਂਗਰਸ ਹੀ ਭੱਜ ਰਹੇ ਨੇ, ਸਾਰੇ ਵਾਪਸ ਆ ਰਹੇ ਨੇ। ਹੋਰਾਂ ਗੱਲਾਂ ਤੋਂ ਇਲਾਵਾ ਕਾਂਗਰਸੀਆਂ ਦੇ ਸਾਰੇ ਹਲਕੇ ਪੇਂਡੂ ਨੇ, ਹਿੰਦੂ ਪਾਲਾਬੰਦੀ ਹੋ ਗਈ, ਸ਼ਹਿਰਾਂ ਦੇ ਵਿੱਚ ਤਾਂ ਭਾਜਪਾ ਵਾਲਿਆਂ ਨੂੰ ਮਾੜਾ ਮੋਟਾ ਫਾਇਦਾ ਹੋ ਜੂ, ਤੇ ਕਾਂਗਰਸ ਵਾਲਿਆਂ ਨੂੰ ਪਿੰਡਾਂ ਦੇ ਹਲਕੇ 'ਚ ਵੀ ਫਾਇਦਾ ਹੋ। ਬਿਲਕੁਲ। ਸੋ ਇਹ ਬੜਾ ਵੱਡਾ ਗੰਭੀਰ ਮਸਲਾ ਸੁਖਵਿੰਦਰ ਜੀ, ਜਿਹੜਾ ਤੁਸੀਂ ਆਖਰੀ ਸਵਾਲ 'ਚ ਉਠਾਇਆ, ਇਹਨੂੰ ਗੰਭੀਰਤਾ ਨਾਲ ਵਿਚਾਰਨਾ ਚਾਹੀਦਾ ਤੇ ਇਹਦੇ ਖਿਲਾਫ਼ ਡਟ ਕੇ ਬੋਲਣਾ ਚਾਹੀਦਾ। ਤੁਸੀਂ ਸਾਰੇ ਪੰਜਾਬੀ ਬਲੈਕਲਿਸਟ ਕਰ, ਤੁਸੀਂ ਸਾਰੇ ਬਹਿ ਭਾਰਤੀਆਂ ਦੀ ਅੱਡ, ਸਾਰੇ ਤੁਸੀਂ ਪੰਜਾਬੀਆਂ ਨੂੰ ਚਾਹੇ ਸਿੱਖ ਨੇ ਚਾਹੇ ਹਿੰਦੂ ਨੇ, ਉਹਨਾਂ ਨੂੰ ਵੱਖਵਾਦੀ ਕਰਾਰ ਦੇ ਦੇਣਾ ਵੀ ਤੁਸੀਂ ਸਾਡੇ ਮੁਲਕ 'ਚ ਆ ਨਹੀਂ ਸਕਦੇ। ਇਹ ਬੜੀ ਖਤਰਨਾਕ ਖੇਡ ਆ ਜੀ, ਦੇਖਦੇ ਹਾਂ ਕੀ ਬਣਦਾ। ਜੀ ਸ਼ੁਕਰੀਆ ਮਾਲਿਕ ਸਾਹਿਬ, ਧੰਨਵਾਦ ਤੁਹਾਡਾ। ਸ਼ੁਕਰੀਆ ਜੀ, ਥੈਂਕ ਯੂ ਬਾਈ।